जस्टी भी देख रहे हो तुसी, मैं केपी सिंह टू द पॉइंट तुहाडा सब का स्वागत करता है। वेंटीलेटर बहुत गंभीर विषय है, तुहाडी जिंदगी नाल जुड़िया हुआ, साडी जिंदगी नाल जुड़िया हुआ, तुहाडे साहां नाल साडे साहां नाल जुड़िया हुआ। इस ते चिट्ठियां भी लिखिया जा रही हैं। ये चिट्ठी सेंटर गौरमेंट की है 11 अप्रैल की, एक चिट्ठी है सेंटर गौरमेंट की 9 मई की, एक चिट्ठी है 1 मई की पंजाब सरकार ने जवाब दिता सीगा। ये सारिया चिट्ठियां वेंटीलेटर PM केयरस फंड दे जरिए आए थे, वो वेंटीलेटर खराब किन्ने हैं तो ठीक किन्ने करवाए गए, केंद्र सरकार से सारे सवाल चुके जा रहे। केंद्र सरकार ये कह रही है कि सूबा सरकार की नाकामी है, कंपनियां आपका दावा पेश कर दिया पी इस केंद्र सरकार की चिट्ठी के जरिए। जो रिपोर्ट साढ़े को आ रही हैं वो ये कह रही हैं कि वेंटीलेटर खराब है, माड़ी क्वालिटी दी है। ये असी नहीं कह रहे, ये रिपोर्ट्स है बाबा फरीद यूनिवर्सिटी ऑफ हेल्थ साइंसिज के वाइस चांसलर ने दिखाई हैं। तो जदों ये रिपोर्ट्स एक डॉक्टर दे तो सवाल इंजीनियरिंग से हो उन्होंने सवाल है जोड़े वो दो सरकार के आ जाए तो वेंटीलेटर का विवाद व्डा हो जाता है। ये वेंटीलेटर के जरिए वोटों की खेती करने की कोशिश, वोटों के सह लैन की भी कोशिश की जा रही है। सारे सवाल होने लाजमी हैं। असी वेंटीलेटर से इस तो पहला भी एक प्रोग्राम कर चुके हैं, एक डिबेट कर चुके हैं, वेंटीलेटर पार्ट टू है। तो असी एको सवाल पूछेंगे कि वेंटीलेटर से वोटों लिए विवाद। पहला सुन लीए सियासत की कह रही है, जिहड़ी सियासत बयान दे रही है उन्होंने दो मेहमान साडे नाल मौजूद भी होणगे, पहला सुन लीए। मैं चिट्ठी लिखी है इस मैनू आ भी बड़ा दुखना कहना पैंदा है, तकरीबन 809 ऑक्सीजन कॉन्सनट्रेटर कोविड अपने PM फंड तो इत्थे आए है, वेंटीलेटर हले तक लाए नहीं, डब्बियां जी पए है, 8-8 महीने हो गए। आ सीरियसनेस की है सरकार की? मैं एज ए मैंबर पार्लीमेंट, मैं अपने फंड चो, मैं जलालाबाद तो फिरोजपुर सिविल हॉस्पिटल मैं वेंटीलेटर दिता, उन्होंने कोई ओवें डब्बे पे कोई लागू नहीं किया, चलाया नहीं। की सीरियसनेस है? लोगों की जाना जा रही हैं तो इतने कोई कोई परवाह ही नहीं कैप्टन साहब की सरकार कर ही नहीं। होर मौत होनी सी क्योंकि वेंटीलेटर चलते चलते बंद हो जाते हैं। तो अज साडी मंग वड्डी मंग ये आ, एक तो इन्हां ते FIR होनी चाहिए है, हैल्थ मिनिस्टर ते मुख्यमंत्री ते FIR होनी चाहिए है। इन्होंने 306 का मुकदमा होना चाहिए, इन्होंने इन्हों के करके मौत हो रही पंजाब दे, साडे बच्चे मर रहे हैं। दूजा ये रिपेयर वाला ड्रामा ना करो, नवी चीज़ की तुसी रिपेयर कर दो, इहदा मतलब वो चल के फिर खराब हो जानी है। वो सबस्टैंडर्ड है, सानू नवे दे के दिओ। कल दे रिपेयर करन लगे, हजे तक 6 रिपेयर होए है। TBS इंडिया जिन्हों टैलीमैटिक एंड बायोमैडिकल सर्विस प्राइवेट लिमिटेड कंपनी है बैंगलोर की, जिन्हों इंस्टॉलेशन रिपेयर ते बाकी चीज़ का जिम्मेदारी सेंटर की सरकार ने दिती सी, पर उन्होंने जो टैक्नीशियन ते इत्थे इंजीनियर्स दे कह रहे साडे कोल तां स्पेयर पार्ट ही अवेलेबल है नहीं गा, ते इन्हां च दिक्कतां ने असीं कुछ नहीं कर सकते। हुण मैं TBS कंपनी है जिहड़ी उहदे बारे दसना चाहुंगा। इस TBS कंपनी के उपर 450 करोड़ के स्कैम का परचा फरवरी के आंध्र प्रदेश के रजिस्टर्ड होया, उतों के हाई कोर्ट ने भी नोटिस लिया। वड्डा सवाल इस डिबेट के जो पूछा, वड्डा सवाल असं ये पूछा कि पंजाब की सियासत वेंटीलेटर तो कौन साह पाल रहा। इस सवाल पर बहस होगी, पैनल साडा मौजूद है, उन्होंने तारुफ करा रहा। डॉक्टर श्याम सुंदर दीप्ती कम्यूनिटी के प्रोफेसर हैड ने कम्यूनिटी की गल करते हैं, हैल्थ एक्सपर्ट के तौर पर साडा मौजूद रहेंगे। डॉक्टर श्याम सुंदर दीप्ती हरां नूं पंजाब के हैल्थ सिस्टम बारे तो देश के हैल्थ सिस्टम बारे बहुत चंगी तरह पता, इस करके इन्हों सद्या। डॉक्टर दीप्ती बहुत स्वागत है सर तुहाडा। शुक्रिया जी। प्रितपाल सिंह बलियावाल कांग्रेस स्पोक्सपर्सन है, ये भी पूरा डाटा लैके बैठे है कि कंपनियां फ्रॉड कर दी तो वह फ्रॉड कंपनियां के वेंटीलेटर पंजाब भेजे जा रहे हैं। इन्हां दे बयानां विच इन्हां दे इल्जामां विच किन्ना दम हैगा समझण दी कोशिश करो। बलीवाल जी तुहाडा बहुत स्वागत है। कुलतार सिंह सदवां, ये पहली बार नहीं इन्हां ने सेहत वाला मुद्दा चुकिया होवे, इस तो पहलां लगातार ये सेहत संबंधी मुद्दे बहुत चकदे आ रहे हैं, चाहे वह कैंसर के मामले होण जिहड़ा कि मालवा बैल्ट विच बहुत ज़्यादा है, वह सारे मामले चुकदे रहे हैं। इन्हां दा एक दोस्त है गुरप्रीत सिंह चंद बाचा, वह भी इन्हां मामलों के उत्ते पूरी घोख करदे, ये कट्ठे इन्होंने बहुत बारी यहोजे मुद्दे चुके हैं। अज का मुद्दा नहीं है वेंटीलेटर का, इस तो पहला भी लगातार गल करते आ रहे हैं, इस करके कुलतार सिंह संधवा नूं सद्या असी। कुलतार संधवा तुहाडा बहुत स्वागत है, MLA ने कोटकपुरे तो। अमरजीत सिंह धारनी
ਸ਼੍ਰੋਮਣੀ ਅਕਾਲੀ ਦਲ ਦਾ ਸਪੋਕਸਪਰਸਨ ਹੈ। ਇਹਨਾਂ ਦੇ ਲੀਡਰ ਵੀ ਜਦੋਂ ਇਹ ਖਬਰ ਆਉਂਦੀ ਹੈ ਅਤੇ ਉਸ ਤੋਂ ਬਾਅਦ ਇਹਨਾਂ ਲੀਡਰ ਕਹਿੰਦੇ ਆ ਕਿ ਅਸੀਂ ਵੀ ਚਿੱਠੀ ਲਿਖੀ ਹੈ। ਤਾਰਨੀ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ ਸਰ। ਸਭ ਤੋਂ ਪਹਿਲਾਂ ਸਵਾਲ ਕੁਲਤਾਰ ਸਿੰਧਵਾ ਤੁਹਾਡੇ ਤੋਂ ਸਮਝਣਾ ਚਾਹੁੰਦਾ। ਕੁਲਤਾਰ ਸਿੰਧਵਾ ਸਰ, ਸਿਆਸਤ ਕਰਨ ਲਈ ਅਸੀਂ ਇਸ ਮੁੱਦੇ ਨੂੰ ਨਾ ਵਰਤੀਏ, ਮੈਨੂੰ ਸਰ ਸੰਜੀਦਾ ਹਾਲਾਤ ਦੱਸੋ। ਅਸਲ ਵਿੱਚ ਜਿਹੜੀ ਤੁਸੀਂ ਉੱਥੋਂ ਤਸਵੀਰ ਕੱਢੀ ਹੈ, ਤਸਵੀਰ ਵਾਇਰਲ ਕੀਤੀ ਸੀ, ਉਸ ਤੋਂ ਬਾਅਦ ਇਹ ਮਾਮਲਾ ਜ਼ਿਆਦਾ ਭਖਿਆ। ਹਾਲਾਂਕਿ ਉਸ ਤੋਂ ਪਹਿਲਾਂ ਇਹ ਮੁੱਦਾ ਚੁੱਕਿਆ ਜਾ ਰਿਹਾ ਸੀ ਕੁਲਤਾਰ ਸਿੰਧਵਾ, ਲਾਈਮਲਾਈਟ ਵਿੱਚ ਉਸ ਤਸਵੀਰ ਤੋਂ ਬਾਅਦ ਜ਼ਿਆਦਾ ਆ ਗਿਆ। ਸੱਚ ਕੀ ਹੈ, ਬਰੀ ਕਿਹਨੂੰ ਕੀਤਾ ਜਾ ਸਕਦਾ? ਕੇਂਦਰ ਸਰਕਾਰ ਦੀਆਂ ਕੰਪਨੀਆਂ ਨੂੰ, ਸੂਬਾ ਸਰਕਾਰ ਦੇ VC ਸਾਹਿਬ ਨੂੰ, ਸੂਬਾ ਸਰਕਾਰ ਨੂੰ, ਸਿਹਤ ਸਕੱਤਰ ਨੂੰ, ਜਾਂ ਕੇਂਦਰ ਦੇ ਜੁਆਇੰਟ ਸੈਕਟਰੀ ਨੂੰ? ਸਰ, ਕਿਹਨੂੰ ਬਰੀ ਕੀਤਾ ਜਾਵੇ ਅਤੇ ਕਿਹਨੂੰ ਜ਼ਿੰਮੇਵਾਰ ਠਹਿਰਾਇਆ ਜਾਵੇ? ਕੁਲਤਾਰ ਸਿੰਧਵਾ ਦੇਖੋ ਜੀ, ਇਹਦੇ 'ਚ ਨਾ ਤਾਂ ਕੇਂਦਰ ਸਰਕਾਰ ਬਰੀ ਹੁੰਦੀ ਹੈ ਅਤੇ ਨਾ ਹੀ ਸੂਬਾ ਸਰਕਾਰ ਬਰੀ ਹੁੰਦੀ ਆ। ਇਹਦੇ 'ਚ ਬਰੀ ਤੁਸੀਂ ਕਰ ਸਕਦੇ ਹੋ, ਤੁਸੀਂ ਵਾਈਸ ਚਾਂਸਲਰ ਸਾਹਿਬ ਨੂੰ ਬਰੀ ਕਰ ਸਕਦੇ ਹੋ, ਤੁਸੀਂ ਡਾਕਟਰ ਨੂੰ ਬਰੀ ਕਰ ਸਕਦੇ ਹੋ, ਔਰ ਤੁਸੀਂ ਜਿਹੜੀ ਸਿਆਸਤ ਜਿਹੜੇ ਲੋਕ ਇੱਥੇ ਕਰ ਰਹੇ ਆ ਵੈਂਟੀਲੇਟਰਾਂ 'ਤੇ, ਉਹ ਵੀ ਬਰੀ ਨਹੀਂ ਹੋ ਸਕਦੇ। ਇਹ ਦੇਖੋ ਵੀ ਲੋਕ ਮਰ ਰਹੇ ਆ ਔਰ ਇਹ ਵੈਂਟੀਲੇਟਰਾਂ ਦੀ ਕਮੀ ਹਾਲੇ ਨਹੀਂ ਆਈ, ਅੱਜ ਹੀ ਆਈ ਹੋਵੇ। ਵੈਂਟੀਲੇਟਰਾਂ ਦੀ ਕਮੀ ਪੰਜਾਬ 'ਚ ਹਮੇਸ਼ਾ ਹੀ ਸੀ। ਜਦੋਂ ਟਰਾਮਾ ਸੈਂਟਰ ਜਾਂਦੇ ਆ ਜਿੱਥੇ ਐਕਸੀਡੈਂਟ ਹੁੰਦੀ, ਉੱਥੇ ਵੀ ਵੈਂਟੀਲੇਟਰ ਦੀ ਲੋੜ ਹੁੰਦੀ ਸੀ, ਔਰ 50,000 ਰੁਪਇਆ ਇੱਕ ਇੱਕ ਦਿਨ ਦਾ ਪ੍ਰਾਈਵੇਟ ਜਿਹੜੇ ਹਸਪਤਾਲ ਆ ਉਹ ਵੈਂਟੀਲੇਟਰ ਦਾ ਇੱਕ ਦਾ ਲੈਂਦੇ ਸੀ। ਔਰ ਇਹਦੀ ਗੱਲ ਅਸੀਂ 4 ਸਾਲ ਪਹਿਲਾਂ ਵਿਧਾਨ ਸਭਾ 'ਚ ਵੀ ਚੱਕੀ, ਮੈਂ ਇੰਡੀਅਨ ਆਇਲ ਕੋਲੇ ਵੀ ਗਿਆ, ਉਹਨਾਂ ਨੂੰ ਕਿਹਾ ਵੀ ਤੁਸੀਂ ਆਪਦੀ CSR 'ਚੋਂ ਦਿਓ 3,000 ਕਰੋੜ ਦੀ ਮੂਰਤੀ ਆ ਕੇ, ਤਾਂ ਤੁਸੀਂ ਪੈਸੇ ਦੇ ਤੇ 50 ਲੱਖ ਰੁਪਇਆ, ਇੱਧਰ ਵੀ ਤੁਸੀਂ ਦੇ ਦਿਓ। ਕੰਪਨੀ ਵਾਲੇ ਮੰਨ ਗਏ ਸੀ, ਪਰ ਉਹ ਹੈਲਥ ਮਿਨਿਸਟਰ ਸਾਹਿਬ ਕੋਲ ਜਦੋਂ ਮੈਂ ਗਏ, ਮੈਂ ਉਹਨਾਂ ਨੂੰ ਨਾਂ ਨਹੀਂ ਲੱਗਾ ਆਪਣੇ ਕਾਂਗਰਸ ਦੇ ਹੀ ਆ, ਤੇ ਉਹ ਕਹਿੰਦੇ ਵੀ ਸਰਕਾਰ ਕਿਉਂ ਮੰਗੀ ਕਿਸੇ ਤੋਂ ਪੈਸੇ, ਕਿਉਂ ਮੈਂ ਵੈਂਟੀਲੇਟਰ ਮੰਗਾ, ਉਹ ਦੇਣੇ ਤਾਂ ਦੇ ਜਾਣ, ਤੇ ਚਲੋ ਉਹ ਨਹੀਂ ਦੇ ਸਕੇ ਇੰਡੀਅਨ ਆਇਲ ਵਾਲੇ। ਸੋ ਵੈਂਟੀਲੇਟਰਾਂ ਦੀ ਕਮੀ ਤਾਂ ਹਮੇਸ਼ਾ ਹੀ ਰਹੀ ਆ, ਪਰ ਇਹ ਜਿਹੜੀ ਕੋਵਿਡ ਆ ਗਿਆ, ਕੋਵਿਡ ਆਉਣ ਤੋਂ ਬਾਅਦ 8-9 ਮਹੀਨੇ ਪਹਿਲਾਂ ਇੱਥੇ ਵੈਂਟੀਲੇਟਰ ਆਏ ਫਰੀਦਕੋਟ ਦੇ ਵਿੱਚ, ਤੇ ਅਸੀਂ ਲਗਾਤਾਰ ਅਸੀਂ ਦੇਖੋ ਜੀ, ਇੱਕ ਵੀ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੋਈ ਹੈ ਵੀ ਗੁਰਦੁਆਰੇ ਸਾਹਿਬ ਜਾਣ ਤੋਂ ਤਾਂ ਹੋ ਸਕਦਾ ਵੀ ਇੱਕ ਅੱਧੇ ਦਿਨ ਅਸੀਂ ਕੋਈ ਕੁਤਾਹੀ ਕਰ ਦਈਏ ਵੀ ਨਾ ਜਾਇਆ ਜਾਵੇ, ਪਰ ਹਸਪਤਾਲਾਂ ਦੇ ਵਿੱਚ ਜ਼ਰੂਰ ਜਾਂਦੇ ਹਾਂ ਅਸੀਂ, ਮੈਡੀਕਲ ਕਾਲਜ ਦੇ ਵਿੱਚ ਜਾਂ ਸਿਵਲ ਹਸਪਤਾਲ ਹੋ ਗਏ, ਉੱਥੇ ਜ਼ਰੂਰ ਜਾਈਦਾ, ਉੱਥੇ ਗਰੀਬਾਂ ਦਾ ਸੁਣੀ ਦਾ, ਮਰੀਜ਼ਾਂ ਦੀ ਗੱਲਬਾਤ ਸੁਣੀ ਦੀ ਔਰ ਹੱਲ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਔਰ ਇਹਦੇ ਬਾਰੇ ਜਿਹੜੇ ਖਰਾਬ ਵੈਂਟੀਲੇਟਰ ਆ ਜਾਂ ਸਬਸਟੈਂਡਰਡ ਜਿਹੜਾ ਮਟੀਰੀਅਲ ਆਇਆ ਸੀ ਜਾਂ ਤੁਹਾਡੇ ਦਸਤਾਨੇ ਹੋ ਗਏ, ਦਸਤਾਨੇ ਇੰਨੇ ਮਾੜੇ ਵੀ ਡਾਕਟਰ ਪਹਿਣਦੇ ਨਹੀਂ ਉੱਥੇ, ਫਰੀਦਕੋਟ ਮਤਲਬ ਫੜ ਜਾਂਦੇ ਆ। ਜਿਹੜੇ ਮਾਸਕ ਮਾੜੇ ਸੀ ਆਏ ਸੀ ਜਾਂ PPE ਕਿੱਟਾਂ ਮਤਲਬ ਘਟੀਆਂ ਆਈਆਂ ਸੀ, ਉਹਨਾਂ ਬਾਰੇ 8 ਸਤੰਬਰ 2020 ਨੂੰ ਫਰੀਦਕੋਟ ਦੀਆਂ ਜਥੇਬੰਦੀਆਂ ਭਾਈ ਗੁਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ, ਭਾਈ ਘਨੱਈਆ ਕੈਂਸਰ ਉਸੇ ਵਸਤਾ ਦੀ ਅਗਵਾਈ ਦੇ ਵਿੱਚ, ਜਿਹਦੇ 'ਚ ਕਿਸਾਨ ਮਜ਼ਦੂਰ ਮੁਲਾਜ਼ਮ ਸਾਰੇ ਜਥੇਬੰਦੀਆਂ ਦੇ ਆਗੂ ਸੀਗੇ, ਉਹ ਸਾਰੇ ਮਿਲੇ ਉੱਥੇ ਮੈਡੀਕਲ ਸੁਪਰਡੈਂਟ ਨੂੰ ਵੀ ਇਹਨੇ ਜਾਂਚ ਕਰਾਓ, ਨਹੀਂ ਹੋਇਆ। ਫਿਰ ਅਸੀਂ 4 ਮਾਰਚ ਨੂੰ ਵਾਈਸ ਚਾਂਸਲਰ ਸਾਹਿਬ ਨੂੰ ਮਿਲੇ ਵੀ ਇਹਨਾਂ ਦੀ ਗੁਣਵੱਤਾ ਦੀ ਜਾਂਚ ਕਰਾਓ, ਇਹ ਪ੍ਰੋਬਲਮ ਆਊਗੀ, ਨਹੀਂ ਕੁਛ ਹੋਇਆ। ਫਿਰ ਮੈਂ ਜਦੋਂ ਵਿਧਾਨ ਸਭਾ ਦੇ ਵਿੱਚ ਰੌਲਾ ਪਾਇਆ ਇਸ ਗੱਲ ਦਾ, ਤੇ ਮਾਣਯੋਗ ਜਿਹੜੇ ਮੈਡੀਕਲ ਐਜੂਕੇਸ਼ਨ ਮਿਨਿਸਟਰ ਆ OP ਸੋਨੀ ਜੀ, ਉਹ ਫਰੀਦਕੋਟ ਆਉਂਦੇ ਆ ਮੇਰੇ ਮੈਂ ਉੱਥੇ ਵਿਧਾਨ ਸਭਾ 'ਚ, ਮੈਨੂੰ ਕਹਿੰਦੇ ਮੈਂ ਫਰੀਦਕੋਟ ਆਉਣਾ, ਤੇ 5 ਅਪ੍ਰੈਲ ਨੂੰ ਫਰੀਦਕੋਟ ਆਏ। ਤੁਸੀਂ ਨਾਲ ਗਏ ਸੀ ਉਦੋਂ? ਤੁਸੀਂ ਨਾਲ ਗਏ ਸੀ ਉਦੋਂ? ਮੈਂ ਨਾਲ ਗਿਆ ਸੀ ਜੀ, ਮਤਲਬ ਕਿ ਮੇਰੇ ਬਲੌਂਡ ਤੇ ਆਏ ਸੀ, ਤੇ ਉੱਥੇ ਅਸੀਂ ਉਹ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਜਿਹੜੀ ਮੀਟਿੰਗ ਦੇ ਵਿੱਚ ਮਾਣਯੋਗ ਫਰੀਦਕੋਟ ਦੇ ਵਿਧਾਇਕ ਕਿੱਕੀ ਢਿੱਲੋਂ ਜੀ ਤੇ ਹੈਲਥ ਸੈਕਟਰੀ VC ਸਾਹਿਬ, ਰਜਿਸਟਰਾਰ, DC, SSP ਤੇ 18 ਜਥੇਬੰਦੀਆਂ ਦੇ ਨੁਮਾਇੰਦੇ ਸ਼ਾਮਲ ਸੀ। ਔਰ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਅਸੀਂ ਹਸਪਤਾਲ ਦਾ ਚੱਕਰ ਲਾਇਆ ਔਰ ਮੈਡੀਕਲ ICU ਦੇ ਵਿੱਚ 14 PM ਕੇਅਰ ਦੇ ਜਿਹੜੇ ਆਹ ਵੈਂਟੀਲੇਟਰ ਪਏ ਸੀ ਖੂੰਜੇ ਲਾਏ। ਇਹ ਗੱਲ ਬਿਲਕੁਲ ਗਲਤ ਹੈ, ਜਿਹੜਾ ਵੀ ਲੀਡਰ ਇਹ ਕਹਿ ਰਿਹਾ ਵੀ ਉਹ ਡੱਬਿਆਂ 'ਚ ਬੰਦ ਪਏ ਆ, ਨਹੀਂ ਬਿਲਕੁਲ, ਉਹਨੂੰ ਇਨਫੋਰਮੇਸ਼ਨ ਨਹੀਂ, ਨਾ ਤਾਂ ਹਸਪਤਾਲ ਗਿਆ, ਉਹ ਲਿਖਿਆ ਲਿਖਾਇਆ ਸਿਰਫ ਅਖਬਾਰ 'ਚ ਖਬਰਾਂ ਪਾਉਣ ਵਾਸਤੇ ਧਿਆਨ ਦੇ ਰਹੇ, ਡੱਬਿਆਂ 'ਚ ਕੋਈ ਨਹੀਂ ਬੰਦ ਪਿਆ, ਸਾਰੇ ਯੂਜ਼ ਕੀਤੇ, ਸਾਡੇ ਡਾਕਟਰ ਨੇ ਯੂਜ਼ ਕੀਤੇ, ਉਹਨਾਂ ਨੇ ਵੇਖਿਆ ਵੀ ਇਹ ਯੂਜ਼ੇਬਲ ਨਹੀਂ, ਇਹ ਘੰਟਾ 'ਚ ਚੱਲ ਕੇ ਕਈ ਬੰਦ ਹੋ ਜਾਂਦੇ ਔਰ ਬੰਦ ਹੋਣ ਦਾ ਮਤਲਬ ਪੇਸ਼ੈਂਟ ਦੀ ਮੌਤ ਹੈ। ਸੋ ਇਹ ਗੱਲ ਅਸੀਂ ਉੱਥੇ ਮੀਟਿੰਗ ਦੇ ਵਿੱਚ ਉਠਾਈ ਕੀਤੀ ਜੀ, ਔਰ ਮੰਤਰੀ ਨੇ ਕਿਹਾ ਅਸੀਂ ਹੁਣੇ ਇਹਨੂੰ ਰਿਪੇਅਰ ਕਰਾਉਣੇ ਆ, ਤੇ ਹਾਲੇ ਤੱਕ ਰਿਪੇਅਰ ਨਹੀਂ ਹੋਇਆ। ਧੰਨਵਾਦ ਤੁਹਾਡਾ ਮੀਡੀਆ ਦਾ ਜਿਹਨੇ ਪਰਸੋਂ ਦੀ ਟਵੀਟ ਨੂੰ ਚੱਕ ਕੇ ਇਹ ਸਾਰੇ ਦੇਸ਼ ਦੇ ਵਿੱਚ ਮੁੱਦਾ ਬਣਾਇਆ, ਕਿਉਂਕਿ ਮੌਕਾ ਹੋ ਰਹੀਆਂ ਸੀ, ਤੇ ਪ੍ਰਧਾਨ ਮੰਤਰੀ ਨੂੰ ਵੀ ਜਗਾਇਆ, ਕੇਂਦਰ ਨੂੰ ਵੀ ਜਗਾਇਆ, ਸਾਡੀ ਸਟੇਟ ਸਰਕਾਰ ਨੂੰ ਵੀ ਜਗਾਇਆ, ਔਰ ਇਹ ਰਿਪੇਅਰ ਤੇ ਪਹੁੰਚਿਆ, ਰਿਪੇਅਰ ਨਹੀਂ ਹੋਣੀ ਚਾਹੀਦੀ, ਰਿਪਲੇਸ ਹੋਣੇ ਚਾਹੀਦੇ। ਠੀਕ ਹੈ, ਮੈਂ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ। ਇਹ ਕੁਲਤਾਰ ਸਿੰਧਵਾ ਹਰਾਂ ਨੇ ਇਹ ਸਾਰਾ ਮੁੱਦਾ ਚੁੱਕਿਆ ਅਤੇ ਉਸ ਤੋਂ ਬਾਅਦ ਇਹ ਸਾਰੀ ਪੋਲਿਟਿਕਸ ਵੀ ਹੋਈ ਹੈ, ਪਰ ਇਸ ਪੋਲਿਟਿਕਸ ਦੇ ਵਿਚਾਲੇ ਅਸਲ ਮਾਮਲਾ ਤੁਹਾਡੀ ਜ਼ਿੰਦਗੀ ਦਾ, ਤੁਹਾਡੇ ਸਾਹਾਂ ਦਾ। ਜੇ ਤੁਹਾਡੀ ਜ਼ਿੰਦਗੀ ਦੇ ਨਾਲ ਕੋਈ ਖਿਲਵਾੜ ਕਰ ਸਕਦਾ, ਕੋਈ ਉਹਦਾ ਸੌਦਾ ਕਰ ਸਕਦਾ, ਤਾਂ ਉਸ 'ਤੇ ਮੁਕੱਦਮਾ ਦਰਜ ਹੋਣਾ ਚਾਹੀਦਾ। ਇਹ ਆਮ ਆਦਮੀ ਪਾਰਟੀ ਦੇ ਵਿਧਾਇਕ ਡਿਮਾਂਡ ਕਰਦੇ ਪਏ ਆ, ਉਹ ਸਾਡੇ ਨਾਲ ਮੌਜੂਦ ਹੈ ਕਿ ਆ। ਵਾਪਸ ਆ ਕੇ ਸਵਾਲ ਕਰਾਂਗੇ ਕਿ ਕੇਸ ਕਿਹਦੇ ਕਿਤੇ ਦਰਜ ਹੋਵੇ,
ਕਿੰਦੀ ਕਿੰਦੀ ਜਾਂਚ ਹੋਵੇ, ਕਿਸ ਨੇ ਮਟੀਰੀਅਲ ਪ੍ਰਦਾਨ ਕੀਤਾ, ਸਵਾਲ ਕਿਸ 'ਤੇ ਚੁੱਕੇ ਜਾਣ। ਵਾਪਸ ਆ ਰਿਹਾ ਪੰਜਾਬ ਦੀ ਸਿਆਸਤ 'ਚ ਵੈਂਟੀਲੇਟਰ ਤੋਂ ਕੌਣ ਸਾਹ ਪਾਲ ਰਿਹਾ। ਬਲੀਵਾਲ ਜੀ, ਸਰ ਤੁਹਾਡੇ ਕੋਲ ਸਟਾਫ ਦੀ ਕਮੀ ਹੈ, ਤੁਹਾਡੇ ਕੋਲ ਟੈਕਨੀਸ਼ੀਅਨ ਦੀ ਕਮੀ ਹੈ, ਤੁਸੀਂ ਆਪਦੀ ਗਲਤੀ ਕਿਉਂ ਨਹੀਂ ਕਬੂਲਦੇ ਪਏ? ਬਲੀਵਾਲ ਸਾਹਿਬ, ਕੇਂਦਰ ਸਰਕਾਰ ਚਿੱਠੀਆਂ ਭੇਜ ਕੇ ਜਵਾਬ ਦੇ ਰਹੀ ਹੈ ਸਰ, ਉਹ ਕਹਿੰਦੇ ਤੁਹਾਡੀਆਂ ਗਲਤੀਆਂ। ਦੇਖੋ ਗੱਲ ਹੈ ਕੇਪੀ ਜੀ, ਇਹ ਵਿਵਾਦ ਕਾਫੀ ਚਿਰ ਤੋਂ ਚੱਲਿਆ, ਜਦੋਂ ਕੋਵਿਡ ਆਇਆ ਉਦੋਂ ਤੋਂ ਵੈਂਟੀਲੇਟਰ ਦੇ ਰਿਲੇਟਡ ਜਿਹੜੇ ਇਸ਼ੂਸ ਕ੍ਰੀਏਟਡ ਹੁੰਦੇ ਰਹੇ ਆ। ਇਸ ਤੋਂ ਪਹਿਲਾਂ ਵੀ ਅਸੀਂ ਕਈ ਵਾਰ ਗੱਲ ਕੀਤੀ ਹੈ ਤੇ ਤੁਹਾਨੂੰ ਯਾਦ ਹੋਊਗਾ ਕਿ ਇਹੀ ਪੀਐਮ ਕੇਅਰ ਫੰਡ ਦੇ ਵਿੱਚੋਂ ਪੀਜੀਆਈ ਨੂੰ ਵੀ ਵੈਂਟੀਲੇਟਰ ਭੇਜੇ ਗਏ ਸੀ ਤੇ ਪੀਜੀਆਈ ਨੇ ਵੀ ਉਹ ਚਲਾਉਣ ਨੂੰ ਰਿਜੈਕਟ ਕਰਤਾ ਸੀ। ਤੇ ਉਦੋਂ ਇੱਕ ਕੰਪਨੀ ਸੀ ਗੁਜਰਾਤ ਦੀ ਜਿਹਦੇ ਕੋਲ ਜਮਾ ਕੋਈ ਐਕਸਪੀਰੀਅੰਸ ਹੀ ਨਹੀਂ ਸੀਗਾ ਕਿ ਉਹਨੇ ਕਦੀ ਵੈਂਟੀਲੇਟਰਸ ਬਣਾਏ ਹੋਣ ਜਾਂ ਮੈਡੀਕਲ ਇਕਵਿਪਮੈਂਟਸ ਬਣਾਈਆਂ ਹੋਣ, ਪਰ ਪ੍ਰਧਾਨ ਮੰਤਰੀ ਜੀ ਨੇ ਉਸ ਕੰਪਨੀ ਦੀ ਇਨਾਗਰੇਸ਼ਨ ਕੀਤੀ ਸੀ, ਇਸ ਕਰਕੇ ਉਹਨਾਂ ਨੂੰ ਇਸ ਚੀਜ਼ ਦਾ ਠੇਕਾ ਦਿੱਤਾ, ਉਹ ਵਾਪਸ ਗਏ। ਉਦੋਂ ਬਾਅਦ ਸਾਡੇ ਕੋਲ ਆਏ 809 ਦੇ ਕਰੀਬ ਵੈਂਟੀਲੇਟਰਸ ਆਏ, ਜਿੱਦਾਂ 7-8 ਦਿਨ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਹੈ, ਉਦਨ ਵੀ ਦੱਸਿਆ ਸੀ ਕਿ ਸਾਡੇ ਕੋਲ 108 ਵੈਂਟੀਲੇਟਰ ਹਜੇ ਤੱਕ ਇੰਸਟਾਲ ਨਹੀਂ ਹੋਏ, ਕਿਉਂਕਿ ਸਾਡੇ ਕੋਲ ਜਿਹੜਾ ਭਾਰਤ ਇਲੈਕਟ੍ਰੋਨਿਕਸ ਲਿਮਿਟਡ ਹੈ ਉਹਨੇ ਪੂਰੇ ਪੰਜਾਬ ਲਈ ਪਹਿਲਾਂ ਜਦੋਂ ਆਏ ਆ ਉਦੋਂ ਇੱਕ ਇੰਜੀਨੀਅਰ ਦਿੱਤਾ ਸੀ ਤੇ ਉਦੋਂ ਬਾਅਦ ਸਾਡੇ ਕੋਲ ਇੰਜੀਨੀਅਰ ਹੀ ਅਵੇਲੇਬਲ ਨਹੀਂ ਸੀਗਾ ਭਾਰਤ ਇਲੈਕਟ੍ਰੋਨਿਕਸ ਲਿਮਿਟਡ ਦਾ, ਜਿਹਨੇ ਇਹ ਵੈਂਟੀਲੇਟਰ ਇੰਸਟਾਲ ਕਰਨੇ ਸੀ। ਇਸੇ ਚੀਜ਼ ਦੇ ਵਿੱਚ ਜਿਹੜੀ 17-9 ਵਾਲੀ ਚਿੱਠੀ ਅਸੀਂ ਕੇਂਦਰ ਸਰਕਾਰ ਨੂੰ ਲਿਖੀ ਸੀ ਉਹ 'ਚ ਕਲੈਰਿਟੀ ਕੀਤੀ ਗਈ ਸੀ, ਸਾਨੂੰ ਮਿਲੇ ਆ, ਸਾਡੇ ਗੌਰਮੈਂਟ ਕਾਲਜਿਸ ਨੂੰ ਵੀ ਗਏ ਆ, ਮੈਡੀਕਲ ਕਾਲਜਿਸ ਨੂੰ ਵੀ, ਹੋਸਪਿਟਲਸ ਨੂੰ ਵੀ ਗਏ, ਅਸੀਂ ਪ੍ਰਾਈਵੇਟ ਹੋਸਪਿਟਲਸ ਨੂੰ ਵੀ ਇਹ ਵੈਂਟੀਲੇਟਰ ਪ੍ਰੋਵਾਈਡ ਕੀਤੇ ਸੀ, ਜਿਹਦੇ 'ਚ ਲੁਧਿਆਣੇ ਦਾ ਇੱਕ ਨਾਮੀ ਹੋਸਪਿਟਲ ਸੀ CMC, ਉਹਨੂੰ ਅਸੀਂ 10 ਵੈਂਟੀਲੇਟਰ ਦਿੱਤੇ, 10 ਦੇ ਵਿੱਚੋਂ 7 ਚੱਲੇ ਤੇ 3 ਪਹਿਲੇ ਦਿਨ ਹੀ ਨਹੀਂ ਚੱਲੇ ਤੇ ਜਿਹੜੇ ਬਾਕੀ ਸੀ ਉਹ ਵੀ ਖਰਾਬ ਹੋ ਗਏ। ਉਦੋਂ ਬਾਅਦ ਇੱਕ ਅਮਰ ਹੋਸਪਿਟਲ ਹੈਗਾ ਆਪਣਾ ਮੋਹਾਲੀ ਦੇ ਵਿੱਚ, ਉਹਨੂੰ 5 ਵੈਂਟੀਲੇਟਰ ਦਿੱਤੇ, 5 ਦੇ ਵਿੱਚੋਂ 1 ਵੀ ਨਹੀਂ ਚੱਲਿਆ ਪਹਿਲੇ ਦਿਨ ਤੋਂ। ਜਦੋਂ ਅਸੀਂ ਬਾਰ ਬਾਰ ਇਹਨਾਂ ਨੂੰ ਅਪੀਲ ਕੀਤੀ, ਅਸੀਂ ਲਿਖ ਕੇ ਭੇਜੀਆਂ ਚਿੱਠੀਆਂ ਪੱਤਰ ਦਾ ਹੋਇਆ ਆਦਾਨ ਪ੍ਰਦਾਨ, ਤਾਂ ਜਿਹੜੀ ਕੰਪਨੀ ਆ ਉਹਨੇ ਹੱਥ ਖੜੇ ਕਰਤੇ ਕਿ ਸਾਡੇ ਕੋਲ ਟੈਕਨੀਸ਼ੀਅਨਸ ਹੈ ਨਹੀਂ ਗੇ, ਸਾਡੇ ਕੋਲ ਇੰਜੀਨੀਅਰਸ ਹੈ ਨਹੀਂ ਤੇ ਸਾਡੇ ਕੋਲ ਇਹਨਾਂ ਦੇ ਜਿਹੜੇ ਸਪੇਅਰਸ ਨੇ ਉਹ ਹਜੇ ਅਵੇਲੇਬਲ ਨਹੀਂ ਹੈਗੇ, ਇਸ ਕਰਕੇ ਦਰੁਸਤ ਨਹੀਂ ਹੋ ਸਕਦੇ। 1 ਤਰੀਕ ਨੂੰ ਜਿਹੜੀ ਅਸੀਂ ਚਿੱਠੀ ਭੇਜੀ ਆ ਜਿਹੜੇ ਜੁਆਇੰਟ ਸੈਕਟਰੀ ਨੇ ਹੈਲਥ ਦੇ ਸੈਂਟਰ ਦੇ, ਉਹਨਾਂ ਨੂੰ ਵੀ ਇਹ ਕਲੀਅਰ ਕਰਕੇ ਦਿੱਤਾ, ਤੇ ਜਿਹੜੀ TBS ਕੰਪਨੀ ਦੀ ਬਾਰ ਬਾਰ ਮੈਂ ਹਵਾਲਾ ਦਿੱਤਾ ਵਾ, ਉਹ ਕੰਪਨੀ ਦੀ ਫੌਲਟੀ, ਜਿਹਨਾਂ ਨੇ ਕਦੀ ਚੀਜ਼ ਹੀ ਨਾ ਬਣਾਈ ਹੋਏ, ਉਸ ਕੰਪਨੀ ਦੇ 450 ਕਰੋੜ ਰੁਪਏ ਦਾ ਧੋਖਾਧੜੀ ਦਾ ਮੁਕੱਦਮਾ ਦਰਜ ਹੋਇਆ, ਆਂਧਰਾ ਪ੍ਰਦੇਸ਼ ਦੇ ਵਿੱਚ ਉਹਨਾਂ ਨੇ ਮੈਡੀਕਲ ਇਕੁਇਪਮੈਂਟ ਸਪਲਾਈ ਕੀਤੀਆਂ ਸੀ, ਸਾਰੀਆਂ ਖਰਾਬ ਨਿਕਲ ਗਈਆਂ। ਸੋ ਐਸੀਆਂ ਕੰਪਨੀਆਂ ਨੂੰ ਠੇਕਾ ਦੇ ਕੇ ਕੇਂਦਰ ਨੇ ਸਾਡੇ ਉੱਪਰ ਇੱਕ ਸਿੰਪਲ ਔਰ ਸਿੰਪਲ ਕੋਵਿਡ ਦੀ ਲੜਾਈ ਦੇ ਵਿੱਚ ਇੱਕ ਦੂਸ਼ਣਬਾਜ਼ੀ ਚੱਲਦੀ ਪਈ ਹੈ, ਜਿਹੜੀ ਬਲੇਮ ਗੇਮ ਚੱਲਦੀ ਹੈ ਉਹ ਕਰਨਾ ਚਾਹੁੰਦੀ ਹੈ। ਤੁਸੀਂ ਵੈਕਸੀਨੇਸ਼ਨ ਪੁੱਛ ਲਓ, ਵੈਕਸੀਨੇਸ਼ਨ ਅਵੇਲੇਬਲ ਹੈ ਨਹੀਂ ਗੇ, ਅੱਜ ਗਲੋਬਲ ਟੈਂਡਰਿੰਗ ਦੀ ਗੱਲ ਕਰਨ ਲੱਗੇ, ਜਦੋਂ 6 ਕਰੋੜ 60 ਲੱਖ 68 ਲੱਖ ਵੈਕਸੀਨ ਵੇਚਤੀ ਪਾਕਿਸਤਾਨ ਨੂੰ ਦੇਤੀ, ਬਾਕੀ ਦੇਸ਼ਾਂ ਨੂੰ ਦੇਤੀ, ਉਦੋਂ ਗੱਲ ਨਾ ਯਾਦ ਆਈ। ਬਲੀਵਾਲ ਜੀ 17 ਸਤੰਬਰ ਤੋਂ ਬਾਅਦ, ਤੁਸੀਂ 17 ਸਤੰਬਰ ਕਹਿ ਰਹੇ ਹੋ ਨਾ ਸਰ, ਉਸ ਤੋਂ ਬਾਅਦ ਕਿਹੜੀ ਚਿੱਠੀ ਲਿਖੀ ਸਰ ਤੁਸੀਂ ਸੈਂਟਰ ਨੂੰ? ਸੈਂਟਰ ਦੇ ਨਾਲ ਜਿੰਨੀਆਂ ਮੀਟਿੰਗਸ ਹੋਈਆਂ ਹੈਲਥ ਮਿਨਿਸਟਰ ਦੀਆਂ, ਜਿੰਨੀਆਂ ਮੀਟਿੰਗਸ ਬਾਕੀਆਂ ਦੀਆਂ ਹੋਈਆਂ, ਉਹਦੇ ਵਿੱਚ ਇਹ ਮੁੱਦਾ ਚੱਕਿਆ ਗਿਆ। ਮੈਂ ਕਈ ਵਾਰ ਮੁੱਦਾ ਚੱਕਿਆ ਨਹੀਂ ਸਰ, ਸੈਂਟਰ ਦੀ ਚਿੱਠੀ ਵਿੱਚ ਇੱਕ ਮਿੰਟ, ਬਲੀਵਾਲ ਸਾਹਿਬ ਆਪਾਂ ਫੈਕਟਸ ਦੀ ਗੱਲ ਕਰਦੇ ਪਏ ਸਰ, ਤੁਸੀਂ ਤੁਹਾਡੇ ਕੋਲ ਬੜੇ ਫੈਕਟਸ। ਬਲੀਵਾਲ ਸਾਹਿਬ, ਉਹਨਾਂ ਨੇ ਕੰਪਨੀਜ਼ ਦੇ ਹਵਾਲੇ ਦਿੱਤੇ ਆ, ਜਿਹੜਾ ਕੰਪਨੀ ਦਾ ਤੁਸੀਂ ਨਾਮ ਲੈ ਰਹੇ ਹੋ, 4 ਕੰਪਨੀਆਂ ਦੱਸੀਆਂ ਸਰ, ਉਹਨਾਂ ਨੇ ਕਿਹਾ ਉਹਨਾਂ ਦੀ ਈਮੇਲ ID, ਉਹਨਾਂ ਦੇ ਵਟਸਐਪ ਗਰੁੱਪ, ਸਭ ਕੁਝ ਬਣਿਆ ਹੋਇਆ ਸਰ। ਸਰ ਉਹਦੇ ਵਿੱਚ ਤੁਸੀਂ ਡੀਲ ਕਰਦੇ ਰਹੇ ਕਿ ਨਹੀਂ ਕਰਦੇ ਰਹੇ? ਦੇਖੋ ਗੱਲ ਦੱਸਾਂ ਕੀ ਆ ਜੀ, ਡੀਲਿੰਗ ਹੈਂਡਸ ਜਿਹੜੇ ਵੀ ਆ ਸਾਡੇ, ਤਨੂ ਕਸ਼ਰ ਜੀ IAS ਜਿਹੜੇ ਇਹਦੇ ਨੋਡਲ ਅਫਸਰ ਆ, ਉਹਨਾਂ ਨੇ ਬਕਾਇਦਾ ਇਹਨਾਂ ਨੂੰ ਲਿਖਿਆ, ਲਿਖ ਕੇ ਕਿ ਉਹਨਾਂ ਦੇ ਜਵਾਬ ਜੋ ਟੈਕਨੀਸ਼ੀਅਨ ਦੀਆਂ ਆਈਆਂ ਅਪਡੇਟਸ ਅਸੀਂ, ਤੁਸੀਂ ਬਲੀਵਾਲ ਸਾਹਿਬ ਆਪਾਂ ਪੁਆਇੰਟ ਟੂ ਪੁਆਇੰਟ ਰਹੀਏ ਨਾ, ਕੰਪਨੀਜ਼ ਨੂੰ ਤੁਸੀਂ ਲਿਖਿਆ, ਕੰਪਨੀਜ਼ ਨਾਲ ਤੁਸੀਂ ਰਾਬਤਾ ਕੀਤਾ, ਉਹਨਾਂ ਨੇ ਤੁਹਾਡੇ ਕੋਲ ਟੈਕਨੀਸ਼ੀਅਨ ਨਹੀਂ ਭੇਜੇ, ਇੰਜੀਨੀਅਰ ਨਹੀਂ ਭੇਜੇ, ਤੁਸੀਂ ਸਰ ਮੁਕੱਦਮਾ ਦਰਜ ਕੀਤਾ ਕਿਸੇ ਤੇ? ਦੇਖੋ ਗੱਲ ਦੱਸਾਂ ਕੀ ਆ, ਅਸੀਂ ਪ੍ਰੋਕਿਓਰਮੈਂਟ ਨਹੀਂ ਕੀਤੀ ਉਸ ਚੀਜ਼ ਦੀ, ਉਸ ਦੀ ਪ੍ਰੋਕਿਓਰਮੈਂਟ ਕੀਤੀ ਹੈ ਸੈਂਟਰ ਦੀ ਸਰਕਾਰ ਨੇ, ਜੇ ਪ੍ਰੋਕਿਓਰਮੈਂਟ ਪੰਜਾਬ ਗਵਰਨਮੈਂਟ ਨੇ ਕੀਤੀ ਹੁੰਦੀ ਤਾਂ ਫਿਰ ਅਸੀਂ ਦਰਜ ਕਰਦੇ। ਸਰ ਤੁਸੀਂ ਕੰਪਨੀਆਂ ਨਾਲ ਡਾਇਰੈਕਟ ਡੀਲ ਕਰਦੇ ਪਏ ਸੀ ਬਲੀਵਾਲ ਸਾਹਿਬ, ਮੈਨੂੰ ਥੋੜਾ ਸਮਝਾ ਦਿਓ ਸਰ ਬਲੀਵਾਲ ਸਾਹਿਬ, ਮੈਨੂੰ ਨਾ ਸਮਝ ਘੱਟ ਆ ਸਰ, ਤੁਸੀਂ ਜੋ ਕੰਪਨੀਆਂ ਨਾਲ ਡਾਇਰੈਕਟ ਡੀਲ ਕਰਦੇ ਪਏ ਸੀਗੇ, ਕੰਪਨੀਆਂ ਤੁਹਾਡੀ ਗੱਲ ਨਹੀਂ ਸੁਣਦੀਆਂ ਪਈਆਂ ਸੀਗੀਆਂ, ਤੁਸੀਂ ਕੰਪਨੀਆਂ ਦੀ ਸ਼ਿਕਾਇਤ ਕਿੱਥੇ ਦਰਜ ਕਰਵਾਤੀ, ਉਹ ਦੱਸ ਦਿਓ ਮੈਨੂੰ ਪਲੀਜ਼। ਜਿਹਦੀ 17-9 ਵਾਲੀ ਚਿੱਠੀ ਆ ਉਹ 'ਚ ਬਕਾਇਦਾ ਕਲੀਅਰ ਕੀਤਾ ਗਿਆ, ਆਈ ਥਿੰਕ ਤੁਹਾਡੇ ਕੋਲ ਉਹ ਅਵੇਲੇਬਲ ਹੋਊਗੀ, ਉਹਦੇ ਵਿੱਚ ਬਕਾਇਦਾ ਜਿਹੜਾ ਸੈਕਟਰੀ ਨੇ ਸਾਡੇ ਜਿਹਨਾਂ ਰਕੇਸ਼ ਭੰਡਾਰੀ ਜੀ, ਉਹਨਾਂ ਦੇ ਮੈਂਸ਼ਨ ਕਰਕੇ ਭੇਜਿਆ ਗਿਆ, ਜਿਹੜੇ ਭੇਜੇ ਗਏ ਉਹ ਸਾਨੂੰ ਨਹੀਂ ਦੇ ਰਹੇ, ਸਾਡੇ ਫਾਲਟ ਹੀ ਆ, ਅਸੀਂ ਉਹਨਾਂ ਨੂੰ ਬਾਰ ਬਾਰ ਸੰਪਰਕ ਕਰ ਰਹੇ, ਸਾਨੂੰ ਦੇ ਹੀ ਨਹੀਂ ਰਹੇ। ਠੀਕ, ਇਹ ਤਾਂ ਮੁੱਖ ਮੰਤਰੀ ਸਾਹਿਬ ਨੇ ਕਲੀਅਰ ਕਰਤਾ ਕਿ ਸਾਡੇ ਕੋਲ ਇੰਜੀਨੀਅਰ ਹੀ ਹੈ ਨਹੀਂਗਾ BEL ਦਾ, ਅਸੀਂ ਕਿੰਨੀ ਵਾਰ ਉਹਨਾਂ ਨੂੰ ਰਿਕੁਐਸਟ ਕਰਤੀ ਸਾਡੇ ਕੋਲ ਭੇਜਣਗੇ ਤਾਂ ਹੀ ਆ ਨਾ, ਜੋ ਜਦੋਂ ਖਰੀਦਦਾਰੀ ਸੈਂਟਰ ਸਰਕਾਰ ਸੈਂਟਰ ਸਰਕਾਰ ਕੋਲ ਅਸੀਂ ਫਰਿਆਦ ਰੱਖ ਸਕਦੇ ਹਾਂ। ਠੀਕ ਹੈ ਤਾਰਨੀ ਸਾਹਿਬ, ਤੁਸੀਂ ਇਹ ਆਮ ਆਦਮੀ ਪਾਰਟੀ ਵੱਲੋਂ ਮੁੱਦਾ ਚੁੱਕਿਆ, ਉਸ ਤੋਂ ਬਾਅਦ ਜਾਗੇ ਹੋ ਤੁਸੀਂ ਤਾਰਨੀ ਸਾਹਿਬ?
ਨਹੀਂ ਬਿਲਕੁਲ ਨਹੀਂ, ਦੇਖੋ ਹਰ ਜਿਹੜਾ ਹੈਗਾ ਇੱਕ ਪਲੇਟਫਾਰਮ ਤੇ ਆ ਕੇ ਹਰੇਕ ਬੰਦਾ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਕਦੇ ਕਿਸੇ ਨੇ ਪਹਿਲਾਂ ਕਰਤੀ ਜਾਂ ਕਿਸੇ ਨੇ ਬਾਅਦ ਦੇ ਵਿੱਚ ਕਰਤੀ। ਦੇਖੋ ਬਲੀਆਵਾਲ ਸਾਹਿਬ ਸਾਰੀ ਗੱਲ ਨੂੰ ਘੁਮਾਉਣ ਦੀ ਕੋਸ਼ਿਸ਼ ਕਰਕੇ ਆਪਣੇ ਆਪ ਨੂੰ ਸੱਚਾ ਕਹਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਬਲੀਆਵਾਲ ਸਾਹਿਬ ਨੂੰ ਪੁੱਛਦਾ ਹੈਗਾ ਕਿ ਇਹਨਾਂ ਨੇ ਚਿੱਠੀ ਲਿਖੀ ਜਾਂ ਇਹਨਾਂ ਨੂੰ ਚਿੱਠੀ ਆਈ? ਦੱਸਣ ਵਾਲੀ ਗੱਲ ਇਹ ਹੈਗੀ ਆ, ਇਹਨਾਂ ਨੂੰ 11 ਅਪ੍ਰੈਲ 2021 ਨੂੰ ਜਿਹੜੀ ਹੈਗੀ ਹੈ ਇੱਕ ਗਵਰਨਮੈਂਟ ਆਫ ਇੰਡੀਆ ਵੱਲੋਂ ਇੱਕ ਲੈਟਰ ਆਈ, ਜਿਹਦੇ ਵਿੱਚ ਰਕੇਸ਼ ਭੂਸ਼ਣ ਜਿਹੜੇ ਹੈਗੇ ਸੀ ਉਹਨਾਂ ਨੇ ਇਹ ਪੁੱਛਿਆ ਕਿ ਜਿਹੜੇ ਇੰਨੇ ਤੁਹਾਨੂੰ 809 ਭੇਜੇ ਹੈਗੇ ਵੈਂਟੀਲੇਟਰ, ਇਹਨਾਂ ਦਾ ਤੁਸੀਂ ਕੀ ਕਰਿਆ? ਇਹਨਾਂ ਦੇ ਵਿੱਚੋਂ ਇੰਨੇ ਤੁਸੀਂ ਇੰਸਟਾਲ ਕੀਤੇ ਆ, ਇੰਨੇ ਤੁਹਾਡੇ ਵਾਲੇ ਪਏ ਹੈਗੇ ਆ। ਉਸ ਤੋਂ ਬਾਅਦ ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਉਹਦਾ ਜਵਾਬ ਲਿਖਦੇ 1 ਮਈ 2021 ਨੂੰ, ਔਰ ਇੰਨੇ ਦਿਨ ਇਹ ਸੁੱਤੇ ਪਏ ਰਹੇ ਹੈਗੇ ਆ, ਲੋਕ ਮਰ ਰਹੇ ਹੈਗੇ ਆ, ਔਰ ਇਹਨਾਂ ਨੂੰ ਜਿਹੜਾ ਹੈਗਾ 20 ਦਿਨ ਚਿੱਠੀ ਲਿਖਣ ਨੂੰ ਜਿਹੜਾ ਹੈਗੇ ਆ ਉਹ ਟਾਈਮ ਲੈ ਰਹੇ ਹੈਗੇ ਆ। ਔਰ ਦੂਜੀ ਗੱਲ ਦੇਖੋ, ਸਾਡਾ ਤਾਂ ਬਿਲਕੁਲ ਕਲੀਅਰ ਉਹ ਹੈਗਾ ਕਿ ਜੇ ਸੈਂਟਰ ਦੀ ਸਰਕਾਰ ਨੇ ਇਹ ਗਲਤ ਇਹਨਾਂ ਨੂੰ ਇਹ ਭੇਜੇ ਹੈਗੇ ਆ ਵੈਂਟੀਲੇਟਰ ਗਲਤ ਭੇਜੇ ਹੈਗੇ ਆ, ਤਾਂ ਇਹਨਾਂ ਨੂੰ ਪਹਿਲੇ ਦਿਨ ਤੋਂ ਜਦੋਂ ਇੰਸਟਾਲੇਸ਼ਨ ਹੋਣੀ ਸੀ ਉਹਨਾਂ ਦੀ, ਇੰਸਟਾਲੇਸ਼ਨ ਤਾਂ ਹੋਊਗੀ ਜੇ ਇਹਨਾਂ ਕੋਲ ਮੁਲਾਜ਼ਮ ਹੋਣਗੇ, ਇਹਨਾਂ ਕੋਲ ਉਹਨਾਂ ਨੂੰ ਮੁਲਾਜ਼ਮ ਤਾਂ ਹੈ ਨਹੀਂ ਉਹਨਾਂ ਨੂੰ ਚਲਾਉਣ ਵਾਸਤੇ, ਇਸ ਕਰਕੇ ਇਹਨਾਂ ਨੇ ਮੰਗਾ ਕੇ ਰੱਖ ਤੇ। ਜਦੋਂ ਉਹ ਗਵਰਨਮੈਂਟ ਦੀ ਚਿੱਠੀ ਆਈ ਉਹਦੇ ਬਾਅਦ 20 ਦਿਨ ਵਾਸਤੇ ਇਹਨਾਂ ਨੇ ਚਿੱਠੀ ਲਿਖਤੀ। ਸੋ ਇਸ ਕਰਕੇ ਬਲੀਵਾਲ ਸਾਹਿਬ ਕਦੇ ਦੱਸਦੇ ਆ ਵੀ ਉਹਦੇ ਤੇ ਪਰਚਾ ਦਰਬ ਹੋਏਗਾ ਕੰਪਨੀ ਤੇ, ਕਦੇ ਕੁਛ ਹੋਏਗਾ, ਸਾਨੂੰ ਇਸ ਗੱਲ ਤੱਕ ਕੋਈ ਮਤਲਬ ਨਹੀਂ ਹੈਗਾ। ਸਵਾਲ ਇਹ ਹੈ ਕਿ ਹਰ ਫਰੰਟ ਦੇ ਉੱਤੇ ਸਰਕਾਰ ਫੇਲ ਹੈਗੀ ਆ, ਚਾਹੇ ਉਹ ਸੈਂਟਰ ਦੀ ਹੈਗੀ ਆ ਚਾਹੇ ਉਹ ਪੰਜਾਬ ਦੀ ਹੈਗੀ ਆ। ਅੱਜ ਜੇ ਕੋਈ ਆਰਡਰ ਕਰਦੇ ਆ ਸੁਪਰੀਮ ਕੋਰਟ ਕਰਦੀ ਹੈ, ਹਾਈ ਕੋਰਟ ਕਰਦੀ ਹੈਗੀ ਆ, ਦਿੱਲੀ ਹਾਈ ਕੋਰਟ ਕਰਦੀ ਹੈਗੀ ਆ, ਕਿ ਇਹਨਾਂ ਨੂੰ ਜਿਹੜਾ ਬਿਠਾਇਆ ਵਾ ਹੈਗਾ ਲੋਕਾਂ ਨੇ ਚੁਣ ਕੇ, ਇਹਨਾਂ ਨੂੰ ਵੋਟਾਂ ਪਾ ਕੇ, ਇਹਨਾਂ ਸਾਰਾ ਕੁਛ ਜਿਹੜਾ ਹੈਗਾ ਇਹ ਲੋਕਾਂ ਤੋਂ ਤਨਖਾਹਾਂ ਲੈ ਰਹੇ ਆ ਲੋਕਾਂ ਦੇ ਫੰਡਾਂ ਦੇ ਵਿੱਚੋਂ, ਇਹਨਾਂ ਨੂੰ ਕਾਹਦੇ ਲਈ ਬਿਠਾਇਆ ਵਾ ਹੈਗਾ? ਜੇ ਇਹ ਕੰਮ ਸੈਂਟਰ ਸਰ ਧਾਰਨੀ ਸਾਹਿਬ ਤੁਸੀਂ ਭੁੱਲ ਜਾਂਦੇ ਹੋ, ਸਰ ਜੇ ਤੁਸੀਂ ਸਰ ਪੋਸਟਾਂ ਭਰੀਆਂ ਹੁੰਦੀਆਂ ਨਾ ਤੇ ਵੈਂਟੀਲੇਟਰ ਚਲਾਉਣ ਵਾਲੇ ਪੰਜਾਬ ਚ ਹੁੰਦੇ ਸਰ, ਧਾਰਨੀ ਸਾਹਿਬ ਆਪਦੀ ਗਲਤੀ ਕਬੂਲਿਆ ਕਰੋ ਸਰ। ਸਟਾਫ ਸਰ ਉਹ ਤਾਂ ਨਹੀਂ ਹੈਗਾ ਧਾਰਨੀ ਸਾਹਿਬ, ਤੁਸੀਂ ਭੁੱਲ ਜਾਂਦੇ ਹੋ, ਦਿੱਕਤ ਇਹੀ ਹੈ ਨਾ, ਤੁਸੀਂ ਭੁੱਲ ਜਾਂਦੇ ਹੋ। ਜੇ ਤੁਸੀਂ ਸਰ ਸਟਾਫ ਭਰਤੀ ਕੀਤਾ ਹੁੰਦਾ ਅੱਜ ਇਹਨਾਂ ਲੋਕਾਂ ਨੂੰ ਸਵਾਲ ਨਾ ਕਰਨੇ ਪੈਂਦੇ ਸਰ। ਇਹ KPG ਤੁਸੀਂ ਸਾਨੂੰ ਬਲੇਮ ਨਹੀਂ ਕਰ ਸਕਦੇ, ਇਹ 4.5 ਸਾਲ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ, ਇਹਨਾਂ ਨੇ ਕੋਈ ਪੋਸਟ ਭਰੀ ਹੋਵੇ? ਮੈਂ ਸਰ ਮੈਂ ਸਿੱਧਾ ਸਵਾਲ ਕਰ ਰਿਹਾ ਧਾਰਨੀ ਸਾਹਿਬ, ਤੁਹਾਡੀ ਦੋਨਾਂ ਦੀ ਸਰਕਾਰ ਜ਼ਿੰਮੇਵਾਰ ਸਰ, ਸਟਾਫ ਨਹੀਂ ਹੈਗਾ ਸਾਡੇ ਕੋਲ, ਤੁਹਾਡੀ ਦੋਨਾਂ ਦੀ ਸਰਕਾਰ ਜ਼ਿੰਮੇਵਾਰ ਸਰ, ਪਹਿਲੀ ਸਰਕਾਰ ਵੀ, ਮੌਜੂਦਾ ਸਰਕਾਰ ਵੀ, ਹੋਰ ਦੱਸੋ ਧਾਰਨੀ ਸਾਹਿਬ। ਅਨਫਾਰਚੂਨੇਟਲੀ ਸਾਡੇ ਟਾਈਮ ਤੇ ਬਿਲਕੁਲ ਸਹੀ ਚੱਲਦਾ ਰਿਹਾ, ਠੀਕ ਹੈ, ਇਸ ਤਰ੍ਹਾਂ ਦੀ ਬਿਪਤਾ ਪਈ ਹੈ ਜਿਸ ਬਿਪਤਾ ਸਰ ਆਪਾਂ, ਇਹ ਤਾਂ ਕਬੂਲੀਆ ਨਾ, ਇਹ ਤਾਂ ਕਬੂਲੀਆ, ਆਪਾਂ ਵੀ ਸਟਾਫ ਨਹੀਂ ਹੈਗਾ। ਹਾਂ ਮਿਸਟਰ ਸੰਧਵਾ ਇੱਕ ਮਿੰਟ ਪਲੀਜ਼ ਧਾਰਨੀ ਸਾਹਿਬ ਪਲੀਜ਼ ਪਲੀਜ਼ ਵੇਟ। ਹਾਂ ਮਿਸਟਰ ਸੰਧਵਾ, ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਨਾ ਜੀ ਜਦੋਂ ਅਲਟਰਾਸਾਊਂਡ ਕਰਾਉਣਾ ਹੁੰਦਾ ਤੇ ਉਹਦੇ ਆਸਤੇ 24-25 ਦਿਨਾਂ ਦੀ, ਕਈ ਵਾਰੀ 28 ਦਿਨਾਂ ਦੀ ਵੇਟਿੰਗ ਦਿੰਦੇ ਆ, ਤੇ ਅਸੀਂ ਉਦੋਂ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਸੀ, ਉਹਨਾਂ ਨੂੰ ਕੋਟਪੂਰੇ ਫੋਕਲ ਪੁਆਇੰਟ ਮਿਲੇ, ਬਾਈ ਗੁਰਪ੍ਰੀਤ ਸਿੰਘ ਚੰਦਬਾਜਾ ਜੀ ਵੀ ਨਾਲ ਸੀ ਤੇ ਹੋਰ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਸੀ ਸਾਰੇ। ਅਸੀਂ ਉਹਨਾਂ ਨੂੰ ਦੱਸਿਆ ਸੀ ਕਿ ਜੀ ਤੁਸੀਂ ਆਹ ਤਾਂ ਹੱਲ ਕਰਾ ਦਿਓ ਵੀ ਢਿੱਡ ਤਾਂ ਅੱਜ ਦੁਖਦਾ ਉਹ ਕਦੇ 28 ਦਿਨਾਂ ਨੂੰ ਚੈੱਕ ਕਰਾਇਓ, ਤੇ ਬਾਹਰ ਜੇ ਪ੍ਰਾਈਵੇਟ ਕਰਾਈਏ ਤਾਂ ਉਦੋਂ ਹੀ ਹੋ ਜਾਂਦਾ, ਤੇ ਉਸੇ ਬੰਦੇ ਦੀ ਹੈ ਜਿਹਦਾ ਜਿਹੜਾ ਅੰਦਰ ਹੈ ਉਸੇ ਦੀ ਬਾਹਰ ਹੈ, ਤੇ ਤੁਸੀਂ ਇਹ ਕਰਾਓ। ਉਹ ਅੰਗਰੇਜ਼ੀ ਚ ਕਹਿੰਦੇ ਸੁਖਬੀਰ ਸਿੰਘ ਆਈਲ ਡੂ ਇਟ, ਉਹ ਆਈਲ ਡੂ ਇਟ ਨਾ ਦਾ ਕੈਪਟਨ ਨੇ ਕੀਤਾ ਤੇ ਨਾ ਇਹਨਾਂ ਨੇ ਕੀਤਾ, ਅੱਜ ਵੀ ਉਹੀ ਹਾਲ ਹੈ। ਜਿੰਨੀਆਂ ਮਸ਼ੀਨਾਂ ਪਈਆਂ ਉੱਥੇ, ਮਤਲਬ ਜਿਹੜੀ ਤੁਸੀਂ ਚਲੋ ਵੈਂਟੀਲੇਟਰ ਛੱਡੋ, MRI ਮਸ਼ੀਨ ਹੈ ਉਹਦੀ ਬੈਟਰੀ ਨਹੀਂ ਪਵਾਈ, 1.5 ਸਾਲ ਹੋ ਗਿਆ ਮੈਡੀਕਲ ਕਾਲਜ ਦੇ ਵਿੱਚ। ਕੋਟਪੂਰੇ ਸਿਵਲ ਹਸਪਤਾਲ ਚ ਡਾਇਲਸਿਸ ਕਰਨ ਵਾਲੀ ਮਸ਼ੀਨ ਖਰਾਬ ਹੋ ਗਈ, ਬੰਦਾ ਨਹੀਂ ਦਿੱਤਾ ਉੱਥੇ। MP ਸਾਧੂ ਸਿੰਘ ਨੇ ਉੱਥੇ ਦਿੱਤੀ ਵੀ ਐਂਬੂਲੈਂਸ, ਐਂਬੂਲੈਂਸ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ, 4 ਸਾਲ ਹੋ ਗਏ। ਓਏ ਉੱਥੇ ਅਲਟਰਾਸਾਊਂਡ ਕਰਨ ਵਾਲੀ ਮਸ਼ੀਨ ਦੇ ਤਾਰਾਂ ਕੂਏ ਕੁੱਤਰ ਰਿਹਾ, ਉੱਥੇ ਟੈਕਨੀਕ ਬੰਦਾ ਨਹੀਂ ਭਰਤੀ ਕੀਤਾ। ਸੋ ਇਹਨਾਂ ਨੇ ਕੰਮ ਸਿਰਫ ਬੰਦੇ ਤੇ ਭਰਤੀ ਤਾਂ ਨਹੀਂ ਕਰਦੇ ਕਿਉਂਕਿ ਉੱਥੇ ਕਮਿਸ਼ਨ ਨਹੀਂ ਮਿਲਦਾ, ਜਿੰਨਾ 1.25% ਬਜਟ ਉਹਨਾਂ ਦਾ ਉਹ ਬਿਲਡਿੰਗ ਤੇ ਲਾ ਦਿੰਦੇ ਆ, ਉਹ ਕਮਿਸ਼ਨ ਮਿਲਦਾ। ਡਾਕਟਰੀ ਪੱਧਰ ਤੇ ਫੇਲੀਅਰ ਹੈ, ਮੈਡੀਕਲ ਸਾਇੰਸ ਦਾ ਫੇਲੀਅਰ ਹੈ, ਜਾਂ ਇੰਜੀਨੀਅਰਿੰਗ ਪਾਰਟ ਤੋਂ ਫੇਲੀਅਰ ਹੈ, ਜਾਂ ਪੋਲੀਟੀਕਲ ਫੇਲੀਅਰ ਹੈ? ਡਾਕਟਰ ਦੀਪਤੀ ਜੇ ਗੱਲ ਕਰੀਏ ਤਾਂ ਜਦੋਂ ਲੋਕਡਾਊਨ ਲੱਗਿਆ ਪਿਛਲੇ ਸਾਲ, ਤਾਂ ਸਭ ਤੋਂ ਪਹਿਲਾਂ ਜਿਹੜੀ ਰਿਕੁਆਇਰਮੈਂਟ ਜੋ ਲੋਕਡਾਊਨ ਹੈਗਾ ਕਿ ਤਿਆਰੀ ਦਾ ਮਤਲਬ ਕਿ ਸਮਾਂ ਅਸੀਂ ਲਿਆ ਹੈਗਾ, ਉਸ ਤਿਆਰੀ ਵਿੱਚ ਸਭ ਤੋਂ ਪਹਿਲਾਂ ਚਾਹੇ ਅਸੀਂ ਮਾਸਕ ਚਾਹੇ PPE ਕਿੱਟ ਚਾਹੇ ਮਤਲਬ ਕਿ ਗੱਲ ਕੀਤੀ, ਸਭ ਤੋਂ ਵੱਧ ਅਸੀਂ ਵੈਂਟੀਲੇਟਰ ਦੀ ਗੱਲ ਕੀਤੀ ਵੀ ਸਾਡੇ ਦੇਸ਼ ਵਿੱਚ
ਵੈਂਟੀਲੇਟਰ ਨਹੀਂ ਹੈਗੇ ਤੇ 50,000 ਵੈਂਟੀਲੇਟਰ ਦਾ ਆਰਡਰ ਦੇਣਾ ਹੈ, ਉਹ ਦੇਣ ਦੀ ਤਿਆਰੀ ਹੋਈ। ਉਹਦੇ ਚੋਂ 30,000 ਵੈਂਟੀਲੇਟਰ BL ਨੂੰ ਦਿੱਤੇ ਗਏ ਤੇ ਜਿਹੜੇ ਅਸੀਂ 20,000 ਇੱਕ ਜਿਹੜੀ ਨਵੀਂ ਕੰਪਨੀ ਜਿਹੜੀ ਗੁਜਰਾਤ ਜਿਹੜੀ ਗੱਲ ਕਰ ਰਹੇ ਨੇ, ਜਿਹੜੀ ਕੰਪਨੀ ਦਾ ਨਾਮ ਉਹ ਹੈਗਾ ਐਗਵਾ, ਐਗਵਾ ਕੰਪਨੀ ਨੂੰ ਦਿੱਤੇ ਗਏ, ਜਿਹੜੇ ਕਿ ਸਭ ਤੋਂ ਜਿਹੜੇ ਡਿਫੈਕਟਿਵ ਜਿਹੜੇ ਸੀਗੇ। ਇਹ ਜਦੋਂ ਪਹਿਲੀ ਖੇਪ ਆਈ, ਜਦੋਂ ਇਹ ਪਹੁੰਚੇ ਹਸਪਤਾਲਾਂ ਦੇ ਵਿੱਚ, ਇਹ ਅਜੇ ਪੰਜਾਬ ਤੱਕ ਪਹੁੰਚੇ ਵੀ ਨਹੀਂ ਸੀਗੇ, ਇਹਨਾਂ ਦੇ ਜਿਹੜਾ ਡਿਫੈਕਟਿਵਨੈਸ ਜਿਹੜੀ ਹੈਗੀ ਹੈ ਇਹ ਉਦੋਂ ਹੀ ਮਤਲਬ ਕਿ ਹੋਣ ਲੱਗ ਪਈ ਕਿ ਇਹਦੇ ਵਿੱਚ ਪ੍ਰੋਪਰ ਪ੍ਰੈਸ਼ਰ ਨਹੀਂ ਬਣਦਾ, ਜਿਹੜੀ ਆਕਸੀਜਨ ਜਿਹੜੀ ਹੈਗੀ ਜਿੰਨੀ ਜਾਣੀ ਚਾਹੀਦੀ ਹੈ ਉਹ ਮਤਲਬ ਕਿ ਬੋਡੀ ਵਿੱਚ ਨਹੀਂ ਜਾਂਦੀ। ਇਹ ਮਤਲਬ ਜਿਹੜਾ ਥਰਡ ਸਟੇਜ ਜਿਹੜੀ ਆਪਾਂ ਕਹਿੰਦੇ ਜਦੋਂ ਅਸਲ 'ਚ ਵੈਂਟੀਲੇਟਰ ਦੀ ਲੋੜ ਹੁੰਦੀ ਹੈ ਉਹ ਉੱਥੇ ਇਸਤੇਮਾਲ ਨਹੀਂ ਹੋ ਸਕਦੇ। ਇਹ ਗੱਲ ਪਹਿਲਾਂ ਦੀ ਗੱਲ ਹੈਗੀ ਹੈ, ਇਹ ਜੂਨ ਦੇ ਵਿੱਚ ਜਿਹੜੀ ਪਹਿਲੀ ਖੇਪ ਆਈ ਸੀਗੀ ਅਤੇ ਜਦੋਂ ਮਤਲਬ ਕਿ ਇਹ ਵੰਡੇ ਗਏ ਸੀਗੇ ਲਗਭਗ ਉਦੋਂ 2900 ਦੇ 23 ਜਿਹੜੇ ਵੈਂਟੀਲੇਟਰ ਇਹਨਾਂ ਨੇ ਖਰੀਦੇ ਸੀਗੇ ਅਤੇ ਕਿਹਾ ਸੀਗਾ ਜੂਨ ਦੇ ਅਖੀਰ ਤੱਕ 14,000 ਵੈਂਟੀਲੇਟਰ ਜਿਹੜੇ ਨੇ ਉਹ ਆ ਜਾਣਗੇ ਅਤੇ ਅਸੀਂ ਇਹਨਾਂ ਨੂੰ ਡਿਸਟ੍ਰੀਬਿਊਟ ਕਰ ਦਾਂਗੇ। ਜਿਹੜੀ ਗੱਲ ਤੁਸੀਂ ਕਰ ਰਹੇ ਹੈਗੇ ਹੋ ਕਿ ਵੀ ਪੋਲੀਟੀਕਲ ਮਤਲਬ ਕੀ ਹੈਗੀ ਹੈ ਜਾਂ ਮੈਡੀਕਲ ਹੈਗੀ ਹੈ ਜਾਂ ਇੰਜੀਨੀਅਰਿੰਗ ਦੀ ਗੱਲ ਹੈਗੀ ਹੈ, ਇਹ ਇਨਵਾਲਵ ਤਾਂ ਤਿੰਨੋਂ ਹੀ ਹੈਗੇ ਨੇ ਕਿਉਂਕਿ ਮੈਡੀਕਲ ਵਾਲੇ ਨੇ ਇਹਨੂੰ ਚਲਾਉਣਾ ਹੈਗਾ, ਇੰਜੀਨੀਅਰਿੰਗ ਨਾਲ ਇਹ ਬਣਿਆ ਹੈਗਾ ਅਤੇ ਅਲਟੀਮੇਟਲੀ ਜਦੋਂ ਅੱਜ ਦੇਖ ਰਹੇ ਹੈਗੇ ਹੈ ਤਾਂ ਤੁਸੀਂ ਦੇਖ ਲਓ ਵੀ ਜਦੋਂ ਇਹ ਮੁੱਦਾ ਸ਼ੁਰੂ ਹੋਇਆ ਹੈਗਾ ਇਹ ਮਤਲਬ ਸੈਂਟਰ ਸਟੇਟ ਦਾ ਇਸ਼ੂ ਵੀ ਬਣ ਗਿਆ ਹੈਗਾ। ਜਦੋਂ ਆਪਾਂ ਵਿਦਇਨ ਸਟੇਟ ਵੀ ਦੇਖ ਰਹੇ ਹਾਂ, ਸਾਡੇ ਕੋਲੋਂ ਦੇਖੋ ਪੋਲੀਟੀਕਲ ਚਾਰ ਬੰਦੇ ਤੁਸੀਂ ਤਿੰਨ ਪਾਰਟੀਆਂ ਦੇ ਬੰਦੇ ਬਿਠਾਏ ਹੋਏ ਨੇ, ਇਹ ਤਿੰਨਾਂ ਦੀ ਤੁਸੀਂ ਜਿਹੜੀ ਹੈਗੀ ਹੈ ਆਪਸ ਦੇ ਵਿੱਚ ਜੋ ਡਿਬੇਟ ਹੈਗੀ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਨੇ ਮਤਲਬ ਕਿ ਜੇ ਇੱਥੇ ਸੈਂਟਰ ਨਾਲ ਇਹ ਸੀਰੀਅਸ ਹੈਗੀ ਹੈ ਨਾਲ ਸਟੇਟ ਹੈ ਜੇ ਸੀਰੀਅਸ ਹੈਗੀ ਹੈ ਅਤੇ ਨਾ ਹੀ ਮਤਲਬ ਕਿ ਆਪਾਂ ਜੇ ਗੱਲ ਕਰੀਏ ਤਾਂ ਤਿੰਨੇ ਜਿਹੜੀਆਂ ਪਾਰਟੀਆਂ ਨੇ ਆਪਸ ਦੇ ਵਿੱਚ ਬਲੇਮ ਗੇਮ, ਮੈਂ ਕਹਿੰਦਾ ਭਾਵੇਂ ਚਾਹੇ ਸੈਂਟਰ ਸਟੇਟ ਦੀ ਬਲੇਮ ਗੇਮ ਹੈਗੀ ਹੈ, ਜਿਹਦੇ ਚ ਚਿੱਠੀਆਂ ਵੀ ਆਈਆਂ ਨੇ ਜਾਂ ਸੈਂਟਰ ਨੇ ਸਟੇਟ ਨੂੰ ਲਿਖੀਆਂ ਨੇ ਜਾਂ ਸਟੇਟ ਨੇ ਸੈਂਟਰ ਨੂੰ ਵਾਪਸ ਜਵਾਬ ਦਿੱਤਾ ਹੈਗਾ, ਸਾਰਿਆਂ ਦੇ ਵਿੱਚ ਉਹ ਇੱਕ ਦੂਜੇ ਦਾ ਮਤਲਬ ਕਿ ਫਾਲਟ ਕੱਢ ਰਹੇ ਹੈਗੇ ਨੇ, ਕਿਤੇ ਵੀ ਕੋਈ ਕਿਸੇ ਕੰਸੈਂਸਿਸ ਤੇ ਨਹੀਂ ਪਹੁੰਚੇ ਵੀ ਅਸਲ ਦੇ ਵਿੱਚ ਪ੍ਰੋਬਲਮ ਕੀ ਸੀਗੀ। ਹੁਣ ਗੱਲ ਫਿਰ ਹੈਗੀ ਹੈ ਜੇ ਅਸੀਂ ਇੰਜੀਨੀਅਰ ਦਾ ਫਾਲਟ ਕੱਢੀਏ, ਜੇ ਆਰਡਰ ਦਿੱਤੇ ਗਏ PM ਕੇਅਰ ਫੰਡ ਦੇ ਵਿੱਚੋਂ ਗੁਜਰਾਤ ਦੀ ਕੰਪਨੀ ਨੂੰ, ਉਹ ਕੰਪਨੀ ਜਿਹੜੀ ਸੀਗੀ ਪਹਿਲੀ ਵਾਰੀ ਇਹਨੂੰ ਬਣਾ ਰਹੀ ਹੈਗੀ ਹੈ, ਉਹ ਡਿਫੈਕਟਿਵ ਪੀਸ ਸੀਗੇ ਜਦੋਂ ਮਤਲਬ ਕਿ ਇਹ ਦੱਸਿਆ ਗਿਆ, ਹਜੇ ਇਹਨਾਂ ਦੇ ਆਮ ਤੇ ਹੀ ਦੱਸ ਦਿੱਤਾ ਗਿਆ ਵੀ ਇਹ ਉਸ ਪੈਮਾਨੇ ਤੇ ਮਤਲਬ ਕਿ ਖਰੇ ਨਹੀਂ ਉਤਰਦੇ ਜੇ ਜਿਸ ਪੈਮਾਨੇ ਉਤਰਨੇ ਚਾਹੀਦੇ ਨੇ। ਹੁਣ ਜੇ ਸਰਕਾਰ ਹੀ ਕਹੇ ਵੀ ਇਹ ਨਵੀਂ ਕੰਪਨੀ ਹੈਗੀ ਹੈ ਇਹਨੂੰ ਪੂਰਾ ਤਜਰਬਾ ਨਹੀਂ ਸੀਗਾ, ਕਹਿ ਰਹੀ ਹੈ ਪਰ ਕਹਿ ਰਹੀ ਕਿ ਅਸੀਂ ਸਾਰੇ ਟੈਸਟ ਜਿਹੜੇ ਨੇ ਉਹ ਮਤਲਬ ਕਿ ਇਹਨਾਂ ਦੇ ਕਰਨ ਤੋਂ ਬਾਅਦ ਹੀ ਇਹਨਾਂ ਨੂੰ ਮਨਜ਼ੂਰੀ ਦਿੱਤੀ ਸੀਗੀ, ਕਹਿਣ ਦਾ ਮਤਲਬ ਉਹ ਖੁਦ ਕੰਪਨੀ ਨੂੰ ਬਚਾ ਰਹੇ ਹੈਗੇ ਨੇ ਤਾਂ ਕਿ ਇਸ ਤੋਂ ਬਾਅਦ ਕੀ। ਫਿਰ ਜਿਹੜੀ ਗੱਲ ਕਰੀਏ ਕਿ ਮੇਨਟੇਨੈਂਸ ਦੀ ਹੈਗੀ ਹੈ ਜਾਂ ਮਤਲਬ ਇੱਥੇ ਆ ਕੇ ਇੰਸਟਾਲ ਕਰਨ ਦੀ ਗੱਲ ਹੈਗੀ ਹੈ, ਉਹ ਜਿਹੜੀ ਗੱਲ ਹੈਗੀ ਹੈ ਇਹ ਤੁਹਾਨੂੰ ਸਾਰਾ ਇਹ ਕਿੰਨਾ ਕਿੰਨਾ ਪ੍ਰੋਸੀਜਰ ਕਿਹਨੇ। ਫਿਰ ਜੇ ਮੈਂ ਕਹਾਂ ਕਿ ਇਹ ਜੂਨ ਦੇ ਵਿੱਚ ਇਹ ਆਉਣੇ ਸ਼ੁਰੂ ਹੋਏ ਅਤੇ ਫਿਰ ਇਹਨਾਂ ਕੋਲ ਪਹੁੰਚ ਗਏ, ਜਿਹੜੀ ਗੱਲ ਆਪਣੇ ਚਾਹੇ ਜਿਹੜੇ ਸਰਕਾਰ ਅਤੇ ਆਪਣੇ ਸੱਤਾ ਵਿੱਚ ਬੈਠੇ ਹੋਏ ਨੇ ਉਹਨੂੰ ਬੁਲਾ ਰਹੇ ਨੇ ਵੀ ਉਹ ਹੈਗਾ ਕਿ ਵੀ ਉਹ ਜਦੋਂ ਆ ਗਈ ਤਾਂ ਜੇ ਉਹ ਸਾਡੇ ਕੋਲ ਜੂਨ ਦੇ ਵਿੱਚ ਆ ਗਏ ਜਾਂ ਜੁਲਾਈ ਵਿੱਚ ਆ ਗਏ, ਉਸ ਤੋਂ ਬਾਅਦ ਆਉਣ ਤੋਂ ਬਾਅਦ ਇਹ ਖਤੋ ਖਿਤਾਬਤ ਦੇ ਵਿੱਚ ਹੀ ਸਾਰੀ ਗੱਲ ਰਹੀ, ਜਿਹੜੀ ਮਤਲਬ ਕਿ ਵੀ ਇਹ ਠੀਕ ਨਹੀਂ ਚੱਲ ਰਹੇ, ਇਹਨਾਂ ਨੂੰ ਰਿਪੇਅਰ ਕਰਾਇਆ ਜਾਵੇ, ਨਵੇਂ ਦਿੱਤੇ ਜਾਣ, ਜਾਂ ਸਾਡੇ ਕੋਲ ਇੰਜੀਨੀਅਰ ਨਹੀਂ ਹੈਗੇ, ਜਾਂ ਮਤਲਬ ਕਿ ਬੈਨੀਵਾਲ ਸਾਹਿਬ ਕਹਿ ਰਹੇ ਨੇ ਕਿ ਇਹਨਾਂ ਕੋਲ ਸਟਾਫ ਨਹੀਂ ਹੈਗਾ, ਇਹ ਵੀ ਗੱਲ ਠੀਕ ਹੈਗੀ ਹੈ ਵੀ ਸਾਡੇ ਕੋਲ ਟੈਕਨੀਕਲ ਸਪੋਰਟ ਨਹੀਂ ਹੈਗੀ, ਸਕਿਲਡ ਮੈਨ ਪਾਵਰ ਵੀ ਨਹੀਂ ਹੈਗੀ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਦੇਖੋ ਇਕੱਲੀ ਮਸ਼ੀਨ ਆਪਣੇ ਆਪ ਦੇ ਵਿੱਚ ਬਹੁਤ ਗੱਲ ਨਹੀਂ ਹੁੰਦੀ। ਗੱਲ ਆਪਾਂ ਜਦੋਂ ਕਹਿੰਦੇ ਨੇ ਕਿ ਅਸੀਂ 500 ਬੈੱਡ ਦਾ ਹਸਪਤਾਲ ਬਣਾ ਰਿਹਾ, ਬੈੱਡ ਮੰਜੇ ਨਹੀਂ ਹੁੰਦੇ ਵੀ ਆਪਾਂ ਚੁੱਕ ਕੇ ਮੰਜਾ ਤੇ ਇੱਕ ਵਿਛਾਤਾ ਤੇ ਇੱਕ ਮਤਲਬ ਕਿ ਬੈੱਡ ਤਿਆਰ ਹੋ ਗਿਆ, ਉਹਦੇ ਵਾਸਤੇ ਸਾਨੂੰ ਇੱਕ ICU ਦੀ ਤਰਜਦਾ, ਉਹਦੇ ਵਾਸਤੇ ਆਕਸੀਜਨ ਚਾਹੀਦੀ ਹੈ, ਮੋਨੀਟਰ ਚਾਹੀਦਾ ਹੈ, ਡਾਕਟਰ ਚਾਹੀਦਾ ਹੈਗਾ, ਨਰਸ ਚਾਹੀਦੀ ਹੈਗੀ, ਇੱਕ ਸਕਿਲਡ ਮੈਨ ਪਾਵਰ ਚਾਹੀਦੀ ਹੈਗੀ ਹੈ, ਤਾਂ ਜਾ ਕੇ ਉਹ ਬੈੱਡ ਬਣਦਾ ਹੈਗਾ। ਅਸੀਂ ਸਿੰਪਲ ਐਵੇਂ ਕਹਿ ਲਈਏ ਜੀ 500 ਬੈੱਡ ਦਾ ਮਤਲਬ ਕਿ ਅਸੀਂ ਹਸਪਤਾਲ ਤਿਆਰ ਕਰਾਂਗੇ, ਤਿਆਰ ਕਰ ਸਕਦੇ ਹੋ, ਮੰਜੇ ਮੁੰਜੇ ਤਾਂ ਮਿਲ ਜਾਂਦੇ ਨੇ ਬਾਜ਼ਾਰ 'ਚ, ਕੋਈ ਵੀ ਮਰੀਜ਼ ਨੂੰ ਕੋ ਆਪਣਾ ਮੰਜਾ ਕਰਵਾਉਣਾ ਉਹ ਵੀ ਲੈ ਆਊਗਾ, ਪਰ ਸਵਾਲ ਹੈਗਾ ਕਿ ਅਲਟੀਮੇਟਲੀ ਉਸ ਦੇ ਉੱਤੇ ਵਰਕਿੰਗ ਮਤਲਬ ਕਿ ਹਾਲਤ ਦੇ ਵਿੱਚ ਉਹਨੂੰ ਲਿਆਉਣ ਦੇ ਵਾਸਤੇ, ਜਿਹੜਾ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਮਰੀਜ਼ ਅਖੀਰਲੀ ਹਾਲਤ 'ਚ ਪਹੁੰਚਿਆ ਹੋਇਆ, ਵੈਂਟੀਲੇਟਰ ਦੀ ਲੋੜ ਜਿਹੜੀ ਹੈਗੀ ਹੈ ਉਹ ਤੁਹਾਨੂੰ ਤੀਸਰੇ ਪੜਾਅ ਤੇ ਪੈਂਦੀ ਹੈਗੀ ਹੈ। ਮੈਂ ਤੁਹਾਨੂੰ ਕਮਿਊਨਿਟੀ ਦਾ ਬੰਦਾ ਹੈਗਾ, ਮੈਂ ਤਾਂ ਮੇਰਾ ਤਾਂ ਜ਼ੋਰ ਇਹ ਹੈਗਾ ਕਿ ਪਹਿਲੇ ਪੜਾਅ ਤੇ ਦੂਜੇ ਪੜਾਅ ਤੇ ਹੀ ਅਸੀਂ ਬ੍ਰਿਜ ਨੂੰ ਸੰਭਾਲ ਲਈਏ ਤੇ ਤੀਜੇ ਪੜਾਅ ਦੇ ਵਿੱਚ ਦਾਖਲ ਹੀ ਨਾ ਹੋਵੇ, ਮੇਰੀ ਤਾਂ ਸੋਚ ਇਸ ਤੇ ਹੈਗੀ, ਮੇਰਾ ਸਬਜੈਕਟ ਹੈਗਾ, ਮੈਂ ਕਮਿਊਨਿਟੀ ਮੈਡੀਸਨ ਦਾ ਪੜਾਅ ਹੈਗਾ, ਬਿਲਕੁਲ ਠੀਕ ਹੈ। ਇਸ ਕਰਕੇ ਮੈਂ ਤਾਂ ਇਹ ਚਾਹੁੰਦਾ ਕਿ ਅਸੀਂ ਜੇ ਅਸੀਂ ਪੂਰਾ ਧਿਆਨ ਫਸਟ ਸਟੇਜ ਤੇ ਸੈਕੰਡ ਸਟੇਜ ਦੇ ਵਿੱਚ ਕੋਵਿਡ ਦੇ ਵਿੱਚ ਦਿੱਤਾ ਹੁੰਦਾ ਤਾਂ ਥਰਡ ਸਟੇਜ ਦੇ ਵਿੱਚ ਜਾਣ ਦੀ ਲੋੜ ਹੀ ਨਹੀਂ ਸੀ ਪੈਣੀ। ਇਹ ਵੈਂਟੀਲੇਟਰ ਦੀ ਜਿਹੜੀ ਲੋੜ ਹੈਗੀ ਹੈ ਇਹ ਕਲੀਨਿਕਲ ਇਸ਼ੂ ਹੈਗਾ, ਇਹ ਕਲੀਨੀਸ਼ੀਅਨਸ ਚਾਹੁੰਦੇ ਹੈਗੇ ਨੇ ਇਹ ਹੋਵੇ, ਠੀਕ ਹੈ ਕਿ ਇਹ ਲੋੜ ਹੋਣੀ ਚਾਹੀਦੀ ਹੈ। ਵੈਸੇ ਵੀ ਸਾਡਾ ਮੈਂ ਤਾਂ ਕਹਿੰਦਾ ਵੀ ਇਹ ਜਿੰਨੇ ਆਪਾਂ ਹੁਣ ਗੱਲਾਂ ਕਰ ਰਹੇ 40-50,000 ਪੂਰੇ ਦੇਸ਼ ਵਾਸਤੇ ਜੇ ਵੈਂਟੀਲੇਟਰ ਖਰੀਦਿਆ ਜਾ ਰਿਹਾ, ਅੱਜ ਕੋਵਿਡ ਨੇ ਮਤਲਬ ਕਿ ਸਾਨੂੰ ਆ ਕੇ ਇਹ ਇਸ਼ਾਰਾ ਦਿੱਤਾ ਕਿ ਤੁਹਾਨੂੰ ਵੈਂਟੀਲੇਟਰ ਦੀ ਲੋੜ ਹੈਗੀ ਹੈ, ਵੈਸੇ ਇਹ
ਹਾਂ ਮੈਂ ਸੇ ਨਮੋਨੀਆ ਦੇ ਵਾਸਤੇ ਵੀ ਜ਼ਰੂਰਤ ਹੁੰਦੀ ਹੈ ਜਿਵੇਂ ਮਤਲਬ ਕਿ ਗੱਲ ਕੀਤੀ ਆਪਾਂ ਜੇ ਗੱਲ ਕਰੀਏ ਕਿ ਸਰ ਟ੍ਰੈਫਿਕ ਐਕਸੀਡੈਂਟ ਦੇ ਵਾਸਤੇ ਵੀ ਟਰਾਮੇ ਦੇ ਵਾਸਤੇ ਵੀ ਸਾਨੂੰ ਮਤਲਬ ਕਿ ਇਹਨਾਂ ਦੀ ਲੋੜ ਹੁੰਦੀ ਹੈਗੀ ਹੈ ਇਹ ਸਾਡੀ ਨਾਰਮਲ ਰਿਕੁਆਇਰਮੈਂਟ ਹੈਗੀ ਹੈ ਠੀਕ ਹੈ ਮੈਂ ਛੋੜਾ ਬ੍ਰੇਕ ਲੈ ਲਵਾਂ ਬ੍ਰੇਕ ਤੋਂ ਵਾਪਸ ਆਉਂਗਾ ਪੀਐਮ ਕੇਅਰਸ ਤੋਂ ਮੇਕ ਇਨ ਇੰਡੀਆ ਤੱਕ ਸਵਾਲ ਤਾਂ ਨਹੀਂ ਹੈਗਾਗਾ ਵਾਪਸ ਆ ਰਹੇ ਅਸੀਂ ਤੁਹਾਡਾ ਸਵਾਲ ਇਹ ਪੁੱਛ ਰਹੇ ਹਾਂ ਅਸੀਂ ਪੰਜਾਬ ਦੀ ਸਿਆਸਤ 'ਚ ਵੈਂਟੀਲੇਟਰ ਤੋਂ ਕੌਣ ਸਾਹ ਭਰ ਰਿਹਾ ਹਾਂ ਮਿਸਟਰ ਧਾਰਨੀ ਕੀ ਕਹਿਣਾ ਚਾਹ ਰਹੇ ਹੋ ਮੈਂ ਇੰਨੀ ਗੱਲ ਕਹਿਣੀ ਚਾਹੁੰਦਾ ਸੀ ਕਿ ਅੱਜ ਸਰਕਾਰ ਦਾ ਇਹ ਹਾਲ ਹੋ ਚੁੱਕਿਆ ਕਿ ਹਰ ਗੱਲ ਜਿਹੜੀ ਹੈਗੀ ਅਸੀਂ ਕੋਰਟਾਂ ਦੇ ਰਾਹੀਂ ਮੇਰੀ ਆਪਣੀ ਕੋਰਟ ਦੇ ਇੱਕ ਵਕੀਲ ਸਾਹਿਬ ਦੇ ਰਾਹੀਂ ਅਸੀਂ ਇੱਕ ਕੇਸ ਫਾਈਲ ਕਰਵਾਇਆ ਹਾਈ ਕੋਰਟ ਦੇ ਵਿੱਚ ਜਿਹਦੇ ਵਿੱਚ ਇਹ ਗੱਲ ਕਹੀ ਗਈ ਕਿ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਵੀ ਵੈਂਟੀਲੇਟਰ ਨਹੀਂ ਹੈਗਾ ਔਰ ਡਾਇਰੈਕਸ਼ਨ ਹਾਈ ਕੋਰਟ ਨੇ ਕੀ ਕੀਤੀ ਔਰ ਉੱਥੇ ਜਾ ਕੇ ਨੰਦਾ ਸਾਹਿਬ ਨੇ ਬਿਆਨ ਦਿੱਤਾ ਕਿ ਅਸੀਂ ਜੀ 3 ਵੈਂਟੀਲੇਟਰ ਭੇਜ ਰਹੇ ਹਾਂ 3 ਵੈਂਟੀਲੇਟਰ ਡਿਸਟ੍ਰਿਕਟ ਹੈੱਡਕੁਆਟਰ ਨੂੰ ਭੇਜੇ ਉਹਨਾਂ ਨੇ ਚੱਕ ਕੇ ਚੁੰਨੀ ਪਿੰਡ ਦੇ ਵਿੱਚ ਇੱਕ ਛੋਟਾ ਹਸਪੀਟਲ ਬਣਿਆ ਉਹਦੇ ਵਿੱਚ ਭੇਜਤੇ ਆਹ ਜਿਹੜੀ ਹੈਗੀ ਆ ਗਵਰਨਮੈਂਟ ਦੀ ਪੋਲ ਹੈ ਅੱਜ ਜਿਹੜਾ ਹੈਗਾ ਪਰਸੋਂ ਸੰਧੂ ਸਾਹਿਬ ਇੱਥੇ ਆ ਕੇ ਗਏ ਹੈਗੇ ਆ ਉਹਨਾਂ ਨੇ ਦੇਖ ਕੇ ਗਏ ਆ ਸਾਰਾ ਕੁਝ ਅੱਜ ਸਾਡੇ ਮਤਲਬ ਫਤਿਹਗੜ੍ਹ ਜ਼ਿਲ੍ਹੇ ਦੀ ਇਹ ਜਿਹੜੀ ਹੈਗੀ ਆ ਇਹ ਤਵੱਕੋ ਬਣੀ ਵੀ ਹੈਗੀ ਆ ਠੀਕ ਬਲੀਵਾਲ ਸਾਹਿਬ ਸਵਾਲ ਨਾ ਸਾਰਿਆਂ 'ਤੇ ਹੈ ਪੋਲੀਟੀਕਲ ਵਿਲ 'ਤੇ ਵੀ ਸਵਾਲ ਹੈਗੇ ਆ ਸਰ ਤੁਸੀਂ ਰਿਪੇਅਰ ਕਰਾਉਣ ਲਈ ਅੜੇ ਹੋਏ ਹੋ ਜਾਂ ਰਿਪਲੇਸਮੈਂਟ ਕਰਾਉਣਾ ਚਾਹੁੰਦੇ ਹੋ ਸਰ ਅਸਲ ਮੁੱਦਾ ਹੈ ਕੀ ਹੈ ਕਿਉਂਕਿ VC ਸਾਹਿਬ ਇਹ ਕਹਿ ਰਿਹਾ ਕਿ ਘਟੀਆ ਕਿਸਮ ਦੇ ਵੈਂਟੀਲੇਟਰ ਹੈ 1 ਲੱਖ ਤੋਂ ਵੱਧ ਹੀ ਇਹਨਾਂ ਦੀ ਕੀਮਤ ਹੋਊਗੀ ਅਤੇ ਜਦਕਿ ਉਹ ਕਹਿੰਦੇ 10 ਤੋਂ 15 ਲੱਖ ਦੀ ਕੀਮਤ ਵਾਲੇ ਵੈਂਟੀਲੇਟਰ ਹੋਣੇ ਚਾਹੀਦੇ ਬਲੀਵਾਲ ਸਾਹਿਬ ਸਰ ਅਸਲ ਸਟੈਂਡ ਕੀ ਹੈ ਤੁਹਾਡਾ ਦੇਖੋ KPG ਗੱਲ ਬੜੀ ਸਿੱਧੀ ਜੀ ਆ ਕਿ ਕੁਝ ਜ਼ਿੰਮੇਵਾਰੀਆਂ ਸੈਂਟਰ ਦੀਆਂ ਹੁੰਦੀਆਂ ਤੇ ਸੈਂਟਰ ਸਟੇਟ ਦੇ ਵਿੱਚ ਚੱਲਦੀਆਂ ਉਹ ਜ਼ਿੰਮੇਵਾਰੀ ਦੇ ਤਹਿਤ ਜਦੋਂ PM ਕੇਅਰ ਫੰਡ ਹੀ ਪਹਿਲਾਂ ਇੱਕ ਆਪਦੇ ਆਪ 'ਚ ਸਵਾਲਾਂ ਦੇ ਘੇਰੇ 'ਚ ਸੀ ਜਦੋਂ ਇਹ ਪੈਸੇ ਆਨ ਪ੍ਰਦਾਨ ਕੀਤਾ ਗਿਆ ਜਿਵੇਂ ਡਾਕਟਰ ਸਾਹਿਬ ਨੇ ਵੀ ਦੱਸਿਆ ਜਿਹੜੀਆਂ ਇਹ ਕੰਪਨੀਜ਼ ਨੇ ਇਹਨਾਂ ਨੂੰ ਅਲੋਟਮੈਂਟ ਕੀਤੀ ਕੇਂਦਰ ਦੀ ਸਰਕਾਰ ਨੇ ਅੱਜ ਸਾਨੂੰ ਉਹਨਾਂ ਵੱਲੋਂ ਇੱਕ ਸਹਾਇਤਾ ਏਡ ਆਈ ਹੈ ਪਿਛਲੇ ਦਿਨੀ ਬਾਹਰੋਂ ਵੀ ਏਡਸ ਆਈਆਂ ਸੀਗੀਆਂ ਪਰ ਪ੍ਰਧਾਨ ਮੰਤਰੀ ਜੀ 2 ਮਈ ਤੱਕ ਬਿਜ਼ੀ ਸੀਗੇ ਇਲੈਕਸ਼ਨਾਂ ਦੇ ਵਿੱਚ ਸੋ ਉਹ ਏਡ ਡਿਸਟ੍ਰੀਬਿਊਸ਼ਨ ਕਰਨ 'ਚ ਵੀ ਟਾਈਮ ਲੱਗ ਗਿਆ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਿਹੜੀ ਇਹ ਇਨਫਰਾਸਟ੍ਰਕਚਰ ਇਸ ਵੇਲੇ ਇਨਫਰਾਸਟ੍ਰਕਚਰ ਸਾਰੇ ਪਾਸਿਓਂ ਫੇਲ ਆ ਪੂਰੇ ਇੰਡੀਆ ਦੇ ਵਿੱਚ ਫੇਲ ਆ ਕੋਈ ਕਾਮਯਾਬ ਨਹੀਂ ਹੋ ਪਾਇਆ ਉਹ ਚਾਹੇ ਪੁਰਾਣੀਆਂ ਸਰਕਾਰਾਂ ਦਾ ਕਸੂਰ ਕੱਢੋ ਚਾਹੇ ਅੱਜ ਦੀ ਦਾ ਕੱਢੋ ਬਲੀਵਾਲ ਸਾਹਿਬ ਆਪਾਂ ਪੋਲਿਟਿਕਸ ਸਰ ਬਾਅਦ ਕਰ ਲਾਂਗੇ ਬਲੀਵਾਲ ਸਾਹਿਬ ਮੈਨੂੰ ਇੱਕ ਚੀਜ਼ ਦੱਸ ਦਿਓ ਜਦੋਂ ਇਹ ਵੈਂਟੀਲੇਟਰ ਆਉਂਦੇ ਆ ਤੁਹਾਡੇ ਕੋਲੇ ਹਸਪੀਟਲਸ ਕੋਲੇ ਆਉਂਦੇ ਆ ਜਾਂ ਯੂਨੀਵਰਸਿਟੀ ਦੇ ਅੰਡਰ ਜਿੱਥੇ ਵੀ ਪਹੁੰਚਦੇ ਆ ਸਰ ਤੁਸੀਂ ਉਹਨਾਂ ਨੂੰ FAC ਦਿੱਤੀ ਸੀ ਸਾਨੂੰ ਟੈਕਨੀਸ਼ੀਅਨਸ ਨੇ ਜਾ ਕੇ ਫਿੱਟ ਕੀਤੇ ਮੈਂ 2 ਪ੍ਰਾਈਵੇਟ ਹਸਪੀਟਲਸ ਦੇ ਨਾਮ ਇਸੇ ਕਰਕੇ ਦੱਸਿਆ CMC ਤੇ ਅਮਰ ਹਸਪੀਟਲ ਜੋ ਵੱਡੇ ਹਸਪੀਟਲ ਨੇ ਉੱਥੇ ਜਾ ਕੇ ਜਿਹੜੇ ਦਿੱਤੀ ਸੀ ਜਾਂ ਨਹੀਂ ਦਿੱਤੀ ਸੀ ਸਰ ਨਹੀਂ ਦਿੱਤੀ ਜੀ ਹਜੇ ਤੱਕ ਸਾਡੇ ਇੰਸਟਾਲ ਹੀ ਨਹੀਂ ਹੋਏ 108 ਤਾਂ ਇੰਸਟਾਲ ਹੋਣ ਤੋਂ ਪਹਿਲੇ ਕੁਤਾਰ ਸਿੰਘ ਮੰਤਰੀ ਸਾਹਿਬ ਨੇ ਲਿਖ ਕੇ ਦੇ ਚੁੱਕੇ ਨੇ ਠੀਕ ਹੈ ਕੁਤਾਰ ਸਿੰਘ ਉਹੀ ਤਾਂ ਲਿਖ ਕੇ ਭੇਜਿਆ ਸਾਡੇ ਕੋਲ ਇੱਕ ਬੰਦਾ ਵੈਂਟੀਲੇਟਰ ਫਿੱਟ ਕਰਨ ਵਾਲਾ ਹੈਗਾ ਤੇ ਅਸੀਂ ਕਿਉਂ ਕਰਵਾਈਏ ਉਹਨਾਂ ਚੀਜ਼ਾਂ ਨੂੰ ਕੁਤਾਰ ਸਿੰਘ ਇਹ ਚ KPG ਇੱਕ ਚੀਜ਼ ਹੋਰ ਹੈ ਜਿੱਥੇ ਨਾਨ BJP ਗਵਰਨਮੈਂਟਸ ਆ ਉੱਥੇ ਇਸ਼ੂ ਆ ਇਹੀ ਵੈਂਟੀਲੇਟਰ ਦਾ ਇਸ਼ੂ ਰਾਜਸਥਾਨ ਚ ਮਹਾਰਾਸ਼ਟਰ ਚ ਆਪਾਂ ਇੱਕ ਰਸੇ ਨਹੀਂ ਬਣ ਸਕਦੇ ਸਰ ਉਹ ਸਵਾਲ ਨਹੀਂ ਚੱਕਦੇ ਪਏ ਗੱਲ ਵੱਖਰੀ ਆ UP ਚ ਵੀ ਸਰ ਤੁਸੀਂ ਦੇਖ ਲਓ ਹਿਮਾਚਲ ਚ ਵੀ ਦੇਖ ਲਓ ਸਰ ਸਰ ਸਾਰੇ ਕਿਤੇ ਹੈ ਦਿੱਕਤ ਮੇਰੀ ਬੇਨਤੀ ਹੈ ਰਾਜਸਥਾਨ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਹੈ ਸੈਂਟਰ ਨੂੰ ਇਸ ਗੱਲ ਤੇ ਠੀਕ ਹੈ ਸਰ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਹੈ ਕਿ ਸਾਡੇ ਕੋਲ ਫਾਲਟੀ ਵੈਂਟੀਲੇਟਰਸ ਆਏ ਹੋਏ ਨੇ ਠੀਕ ਹੈ ਕੁਲਤਾਰ ਸੰਧਵਾ ਸਰ ਇਹਨਾਂ ਨੇ ਫਾਈਨਲ ਅਪਰੂਵਲ ਦਿੱਤੀ ਸੀ ਵੀ ਹਾਂ ਵੈਂਟੀਲੇਟਰ ਠੀਕ ਹੈ ਇਹਨਾਂ ਨੇ ਵੈਂਟੀਲੇਟਰ ਤਾਂ ਇੰਸਟਾਲ ਨਹੀਂ ਕਰਤੇ ਸੀਗੇ ਜੀ ਲਾਭ ਹੀ ਦਿੱਤੇ ਸੀ ਲੇਕਿਨ ਉਹ ਚੱਲੇ ਨਹੀਂ ਹਾਂ ਵੈਂਟੀਲੇਟਰ ਜਦੋਂ ਅਸੀਂ ਗਏ ਆ ਨਾ ਜੀ ਆਪਣਾ ICU ਚ ਮੈਂ ਗਿਆ ਇੱਕ ਦਿਨ ਇੱਕ ਪੇਸ਼ੈਂਟ ਨੂੰ ਵੈਂਟੀਲੇਟਰ ਦੀ ਲੋੜ ਸੀ ਤੇ ਮੈਂ ਕਿਹਾ ਵੀ ਆਹ ਪਏ ਆ ਇਹਨਾਂ ਚ ਲਾ ਦਿਓ ਕੋਈ ਕਹਿੰਦੇ ਨਹੀਂ ਜੀ ਇਹ ਚੱਲਦੇ ਜੀ ਇਹ ਫਾਲਟੀ ਆ ਤੇ ਸਾਈਡ ਤੇ ਰੱਖੇ ਹੋਏ ਸੀ ਉਹਦੇ ਹੀ ਸਾਡੀ ਸ਼ਾਮ ਨੂੰ ਮੀਟਿੰਗ ਸੀ ਆਪਣੇ ਜਿਹੜੀ ਮੰਤਰੀ ਸਾਹਿਬ ਵਾਲੀ ਯੂਨੀਵਰਸਿਟੀ ਚ ਮੀਟਿੰਗ ਹੋਈ ਸੀ ਫਿਰ ਉੱਥੇ ਦੱਸਿਆ ਸੀ ਅਸੀਂ ਕਿਹਾ ਵੀ 14 ਵੈਂਟੀਲੇਟਰ ਤੁਸੀਂ ਉੱਥੇ ਲਾ ਛੱਡੇ ਜਿਹੜੇ ਖਰਾਬ ਹੈ ਰਿਪੇਅਰ ਕਰਾਓ ਸਰ ਵਾਈਸ ਚਾਂਸਲਰ ਇੱਕ ਮਿੰਟ ਕੁਲਤਾਰ ਸੰਧਵਾ ਵਾਈਸ ਚਾਂਸਲਰ ਨੇ ਸਰ ਮੌਕੇ ਤੇ ਐਕਸ਼ਨ ਲੈ ਲਿਆ ਸੀਗਾ ਜਾਂ ਵਾਈਸ ਚਾਂਸਲਰ ਸਾਹਿਬ ਨਾਲ ਵੀ ਤੁਸੀਂ ਮੀਟਿੰਗਾਂ ਹੀ ਕਰਦੇ ਰਹੇ ਮੈਂ ਤੁਹਾਨੂੰ ਦੱਸਦਾ ਨਾ ਜੀ ਉਦੋਂ ਸਾਨੂੰ ਕਹਿੰਦੇ ਹੁਣੇ ਕਰਾ ਦੇਵਾਂਗੇ ਅੱਛਾ ਫੇਰ ਕੀ ਹੋਇਆ ਉਹ ਤੋਂ 10 ਦਿਨ ਬਾਅਦ ਫਿਰ ਮੈਂ ਰਾਤ ਨੂੰ ਗਿਆ ਵਾਈਸ ਚਾਂਸਲਰ ਦੇ ਕੋਲ ਮੈਂ ਕਿਹਾ ਵੀ ਜੇ ਤੁਹਾਡਾ ਟੈਕਨੀਸ਼ੀਅਨ ਨਹੀਂ ਆਉਂਦਾ ਹਜੇ ਤਾਈਂ ਕੋਈ ਨਹੀਂ ਇਹ ਰੌਲਾ ਪੈਣਾ ਤੇ ਰੈਪੂਟੇਸ਼ਨ ਇੱਕ ਤਰ੍ਹਾਂ ਦੀ ਇੱਕ ਨਾ ਉੱਥੇ ਜਾ ਕੇ ਸੁੱਖ ਦਾ ਸਾਹ ਆਉਂਦਾ ਮੈਡੀਕਲ ਕਾਲਜ ਦੀ ਰੈਪੂਟੇਸ਼ਨ ਦਾ ਸਵਾਲ ਹੈ ਵੀ ਵਾਈਸ ਚਾਂਸਲਰ ਸਾਹਿਬ ਦੇ ਘਰੇ ਗਿਆ ਮੈਂ ਕਿਹਾ ਵੀ ਜੇ ਟੈਕਨੀਸ਼ੀਅਨ ਨਹੀਂ ਆਉਂਦਾ ਤੇ ਆਪਣੇ ਮਿਸਤਰੀ ਬਹੁਤ ਸਿਆਣੇ ਇੱਥੇ ਇਲੈਕਟ੍ਰੋਨਿਕਸ ਵਾਲੇ ਕੋਲ ਬੁਲਾ ਲਓ ਉਹਨਾਂ ਨੂੰ ਕਰਾ ਲੈਂਦੇ ਆਪਾਂ ਕਹਿੰਦੇ ਨਹੀਂ ਨਹੀਂ ਅੱਜ ਕੱਲ੍ਹ ਤੇ ਹੋ ਜਾਊਗਾ
ਸੋ ਮਤਲਬ ਕਿ ਉਹ ਇੱਕ ਤਰ੍ਹਾਂ ਦਾ ਹੈਲਪਲੈਸ ਹੈ ਇੰਸਟੀਟਿਊਸ਼ਨ, ਸਰਕਾਰ ਨੇ ਪ੍ਰਾਇਓਰਟੀ ਨਹੀਂ ਸਮਝੀ, ਇਹ ਪ੍ਰਾਇਓਰਟੀ ਸਮਝ ਇੱਕ ਮਿੰਟ ਚ ਕੰਮ ਹੁੰਦਾ। ਤੁਸੀਂ ਸਰ ਕੇਸ ਦਰਜ ਕਰਾਉਣ ਦੀ ਮੰਗ ਕਰ ਰਹੇ ਹੋ, ਮੈਂ ਤੁਹਾਡੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ। ਬਿਲਕੁਲ ਅਸੀਂ ਕੇਸ ਦਰਜ ਕਰਾਉਣ ਦੀ ਮੰਗ ਕਰ ਰਹੇ ਹਾਂ। ਹਾਂ, ਜਿੰਨੇ ਸਾਡੇ ਡਾਕਟਰ ਨੇ, ਜਿੰਨੇ ਸਾਡਾ ਪੈਰਾਮੈਡੀਕਲ ਸਟਾਫ ਹੈ, ਉਹਨਾਂ ਨੂੰ ਅਸੀਂ ਦੇਣਾ ਨਹੀਂ ਦੇ ਸਕਦੇ। ਉਹ ਕੋਰੋਨਾ ਦੇ ਟਾਈਮ ਦੇ ਵਿੱਚ ਵੀ ਆਪਦੀ ਜਾਨਾਂ ਨੂੰ ਤਲੀਆਂ ਦੇ ਧਰ ਕੇ ਸੇਵਾ ਕਰ ਰਹੇ ਹੈ, ਲੇਕਿਨ ਇਹ ਸਰਕਾਰ ਦੀ ਨਾ ਇਹ ਤਾਂ ਮੁੱਖ ਮੰਤਰੀ ਦੇ ਪੱਤਿਆਂ ਦਰਜ ਹੋਣਾ ਚਾਹੀਦਾ, ਸਿਹਤ ਮੰਤਰੀ ਦੇ ਪੱਤਿਆਂ ਦਰਜ ਹੋਣਾ ਚਾਹੀਦਾ। ਠੀਕ ਹੈ ਡਾਕਟਰ ਦੀਪਤੀ। ਸਰ ਇਹ ਕਹਿੰਦੇ ਮੈਡੀਕਲ ਸਟਾਫ ਨਾਲ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਉਹ ਤਾਂ ਕੰਮ ਕਰਦੇ ਪਏ ਆਪਦਾ, ਪਰ ਜਿੱਥੋਂ ਇਹ ਸਭ ਕੁਝ ਪਾਸ ਹੁੰਦਾ ਉਹਨਾਂ ਤੇ ਕੇਸ ਦਰਜ ਹੋਣਾ ਚਾਹੀਦਾ। ਡਾਕਟਰ ਦੀਪਤੀ, ਤੁਸੀਂ ਇਹ ਸ਼ੱਕ ਵਿੱਚ ਹੋ? ਸਰ ਤੁਸੀਂ ਅਨਮਿਊਟ ਕਰ ਲਓ ਸਰ, ਮਿਊਟ ਕੀਤਾ ਹੋਇਆ ਤੁਸੀਂ ਦੀਪਤੀ, ਡਾਕਟਰ ਦੀਪਤੀ। ਨਹੀਂ, ਬਿਲਕੁਲ ਸਹੀ ਗੱਲ ਹੈ। ਦੇਖੋ, ਜਦੋਂ ਤੱਕ ਪ੍ਰੋਕਿਓਰਮੈਂਟ ਦਾ ਸਵਾਲ ਹੈਗਾ, ਦੇਖੋ ਇਹ ਸਟਾਰਟ ਕਿੱਥੋਂ ਹੁੰਦਾ, ਮੈਂ ਆਪਣੀ ਤੁਹਾਨੂੰ ਦੱਸਦਾ ਕਿ ਮੈਂ ਅੱਜ ਤੋਂ 40 ਸਾਲ ਪਹਿਲੇ ਜਦੋਂ ਸ਼ੁਰੂ ਕੀਤੀ ਆਪਣੀ ਮਤਲਬ ਕਿ ਸਰਵਿਸ ਇਨ ਪੰਜਾਬ ਗੌਰਮੈਂਟ ਦੇ ਵਿੱਚ, ਉਦੋਂ ਮਤਲਬ ਕਿ ਡਿਸਪੈਂਸਰੀ ਦੇ ਵਾਸਤੇ ਜੋ ਚਾਹੀਦਾ ਹੁੰਦਾ ਸੀਗਾ ਅਸੀਂ ਖੁਦ ਆਪ ਲਿਖ ਕੇ ਇਸ ਕੰਪਨੀ ਨੂੰ ਭੇਜਦੇ ਸੀਗੇ ਅਤੇ ਉਸ ਕੰਪਨੀ ਤੋਂ ਮਾਲ ਆ ਜਾਂਦਾ ਸੀਗਾ। ਹੌਲੀ ਹੌਲੀ ਇਹ ਸਿਵਲ ਸਰਜਨ ਜਿਹੜਾ ਸੀਗਾ ਉਹਦੇ ਹੱਥ ਦੇ ਵਿੱਚ ਪਰਚੇਜ ਆ ਗਈ, ਹੌਲੀ ਹੌਲੀ ਫਿਰ ਡਾਇਰੈਕਟਰ ਦੇ ਹੱਥ ਵਿੱਚ ਚੱਲ ਗਈ, ਯਾਨੀ ਕਿ ਸਾਰੇ ਪੰਜਾਬ ਦੇ ਵਾਸਤੇ ਜੋ ਵੀ ਪਰਚੇਜ ਕਰਨਾ ਹੈਗਾ ਉਹ ਮਤਲਬ ਪੰਜਾਬ ਸਰਕਾਰ ਮਤਲਬ ਕਿ ਉਹ ਖੁਦ ਪਰਚੇਜ ਕਰੇਗੀ ਅਤੇ ਫਿਰ ਭੇਜੇਗੀ। ਫਿਰ ਹੁਣ ਤੁਸੀਂ ਦੇਖ ਲਓ ਕਿ ਜਿਹੜਾ ਹੈਗਾ ਸੈਂਟਰਲ ਗੌਰਮੈਂਟ ਨੇ ਸਭ ਕੁਛ ਆਪਣੇ ਹੱਥ ਰੱਖ ਲਿਆ। ਕਾਰਨ ਕੀ ਹੈ? ਜੇ ਮੈਂ ਮੰਗਾਊਂਗਾ ਤਾਂ ਮੈਂ 10 ਗਲਵਸ ਮੰਗਾਊਂਗਾ ਅਤੇ ਮੈਂ 10 ਗਲਵਸ ਵਿੱਚੋਂ ਮੈਂ ਕੀ ਕਮਿਸ਼ਨ ਲੈ ਲੂੰਗਾ? ਜੇ ਹੁਣ ਸਾਰੇ ਪੰਜਾਬ ਦੀਆਂ ਡਿਸਪੈਂਸਰੀਆਂ ਦੇ ਵਾਸਤੇ 10-10 ਗਲਵਸ ਹਰੇਕ ਡਿਸਪੈਂਸਰੀ ਵਾਸਤੇ ਚਾਹੀਦੇ ਨੇ ਅਤੇ ਜੇ ਇਹ ਬਣ ਜਾਂਦੇ ਨੇ 1 ਲੱਖ, ਤਾਂ 1 ਲੱਖ ਗਲਵਸ ਆਰਡਰ ਦੇਣ ਦੇ ਵਾਸਤੇ ਤੁਸੀਂ ਜੇ 1 ਰੁਪਏ ਦਾ ਵੀ ਕਮਿਸ਼ਨ ਲਓ ਤਾਂ 1 ਲੱਖ ਰੁਪਇਆ ਬਣ ਜਾਏਗਾ। ਇਸ ਤਰੀਕੇ ਨਾਲ ਜਿਹੜੀ ਸੈਂਟਰਲਾਈਜੇਸ਼ਨ ਹੈਗੀ ਹੈ ਨਾ, ਕਹਿਣ ਦਾ ਮਤਲਬ ਹੈਗਾ ਕਿ ਪੋਲੀਟੀਕਲ ਜਿਹੜੀ ਹੈਗੀ ਹੈ ਨਾ, ਉਹਨਾਂ ਨੇ ਹੌਲੀ ਹੌਲੀ ਸਾਰਾ ਕੁਛ ਜਿਹੜੀ ਪਰਚੇਜ ਹੈਗੀ ਆਪਣੇ ਹੱਥ ਵਿੱਚ ਰੱਖੀ ਹੈਗੀ ਹੈ। ਅਤੇ ਅਲਟੀਮੇਟਲੀ ਗੱਲ ਜਿਹੜੀ ਤੁਸੀਂ ਕੀਤੀ ਸੀ, ਇੱਕ ਹੋਰ ਮੈਂ ਗੱਲ ਕਰਨਾ ਚਾਹੁੰਦਾ ਕਿ ਅਲਟੀਮੇਟਲੀ ਜਦੋਂ ਸਾਡੇ ਕੋਲ ਚੀਜ਼ ਆਉਂਦੀ ਹੈਗੀ ਹੈ, ਚਾਹੇ ਸੈਂਟਰ ਖਰੀਦੇ ਚਾਹੇ ਸਟੇਟ ਖਰੀਦੇ, ਸਾਨੂੰ ਉਹਦੇ ਵਾਸਤੇ ਇੱਕ ਲੈਟਰ ਦੇਣਾ ਪੈਂਦਾ ਹੈਗਾ ਵੀ ਇਹ ਚੀਜ਼ ਠੀਕ ਹੈ, ਅਸੀਂ ਲੈ ਲਈ ਹੈ ਅਤੇ ਅਸੀਂ ਇਹ ਆਪਣੇ ਸਟਾਕ ਵਿੱਚ ਐਂਟਰ ਕਰ ਲਈ ਹੈ, ਵੀ ਇਹ ਸੈਟਿਸਫਾਈਡ ਹੈ ਅਸੀਂ ਇਸ ਤੋਂ, ਇਹ ਲਿਖ ਕੇ ਦੇਣਾ ਪੈਂਦਾ ਹੈਗਾ। ਪਰ ਸਵਾਲ ਹੈਗਾ ਜੇ ਤੁਸੀਂ ਲਿਖ ਵੀ ਦਿਓ ਨਾ ਵੀ ਅਸੀਂ ਅਨਸੈਟਿਸਫਾਈਡ ਹੈਗੇ ਇਸ ਇੰਸਟਰੂਮੈਂਟ ਤੋਂ, ਜਾਂ ਜਿਵੇਂ ਆਪਾਂ ਇਹਦੀ ਵੈਂਟੀਲੇਟਰ ਦੀ ਗੱਲ ਵੀ ਕਰੀਏ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਤੁਹਾਨੂੰ ਇਹ ਮਸ਼ੀਨ ਪਸੰਦ ਹੈ ਜਾਂ ਨਹੀਂ ਹੈਗੀ। ਮੈਡੀਕਲ ਵਾਲੇ ਭਾਵੇਂ ਲਿਖ ਵੀ ਦੇਣ ਵੀ ਅਸੀਂ ਅਨਸੈਟਿਸਫਾਈਡ ਹੈ, ਇਹ ਵਧੀਆ ਨਹੀਂ ਚੱਲ ਰਿਹਾ, ਇਹ ਡਿਫੈਕਟਿਵ ਹੈਗਾ, ਕਿਉਂਕਿ ਜਿਹੜੀ ਉਹਨਾਂ ਦੇ ਕੋਲੋਂ ਬਲਕ ਦੇ ਵਿੱਚ ਜਿਹਨਾਂ ਨੇ ਪਰਚੇਜ ਕੀਤੀ ਹੁੰਦੀ ਹੈ, ਜਿਹਨਾਂ ਉਹਨਾਂ ਨੇ ਕਮਿਸ਼ਨ ਰੱਖਿਆ ਹੁੰਦਾ ਜਾਂ ਜਿਸ ਤਰੀਕੇ ਦਾ ਉਹਨਾਂ ਨੇ ਬਣਾਇਆ ਹੁੰਦਾ, ਜੇ ਉਹਨਾਂ ਨੂੰ ਅਲਟੀਮੇਟਲੀ ਉਹ 80% ਪੈਸੇ ਲੈ ਕੇ ਫਿਰ ਉਹ ਮਾਲ ਸਪਲਾਈ ਕਰਦੇ ਆ, ਉਹਨਾਂ ਦਾ 20% ਬਕਾਇਆ ਉਦੋਂ ਦੇਣਾ ਹੁੰਦਾ ਜਦੋਂ ਅਸੀਂ ਲਿਖਦੇ ਹਾਂ ਮੈਡੀਕਲ ਵਾਲੇ ਵੀ ਅਸੀਂ ਸੈਟਿਸਫਾਈਡ ਹੈਗੇ। ਜੇ ਉਹ 20% ਨਹੀਂ ਵੀ ਮਿਲਦਾ ਤਾਂ ਵੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਜਿਹੜਾ ਬਹੁਤ ਕਰਕੇ ਹੈਗਾ ਕਿ ਹਾਂ, ਇਹ ਸਾਰੀ ਪ੍ਰੋਸੈਸ ਨੂੰ ਸਮਝਣ ਦੀ ਕੋਸ਼ਿਸ਼ ਹੈ, ਆਪਣੇ ਸਮਝੋ ਉੱਥੇ ਮੈਡੀਕਲ ਵਾਲੇ ਦਾ ਕੋਈ ਕਸੂਰ ਵੀ ਆਪਾਂ ਜਿਵੇਂ ਕਹਿ ਰਹੇ ਨੇ। ਠੀਕ ਹੈ, ਬਹੁਤ ਬਹੁਤ ਵੱਡਾ ਸਵਾਲ ਖੜਾ ਕਰਤਾ ਤੁਸੀਂ। ਇੱਕ ਛੋਟਾ ਜਿਹਾ ਬ੍ਰੇਕ ਲਊਗਾ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ ਕਿ ਵੈਂਟੀਲੇਟਰ ਅਤੇ ਵੋਟਾਂ ਲਈ ਵਿਵਾਦ ਹੈ ਸਾਰਾ। ਵਾਪਸ ਆ ਰਹੇ ਪੰਜਾਬ ਦੀ ਸਿਆਸਤ 'ਚ ਵੈਂਟੀਲੇਟਰ ਤੋਂ ਕੌਣ ਸਾਹ ਪਾਰ ਰਿਹਾ? ਮਿਸਟਰ ਧਾਰਨੀ, ਤੁਸੀਂ ਸਰ ਇਸ ਨੂੰ ਕਰਪਸ਼ਨ ਮੰਨਦੇ ਹੋ, ਘੁਟਾਲਾ ਮੰਨਦੇ ਹੋ? ਬਿਲਕੁਲ ਬਿਲਕੁਲ ਕੇਪੀ ਜੀ, ਜਿਵੇਂ ਡਾਕਟਰ ਦੀਪਤੀ ਨੇ ਕਿਹਾ ਹੈਗਾ, ਇਹ ਸਾਰਾ ਘੁਟਾਲਾ ਹੈਗਾ। ਘੁਟਾਲਾ ਚਾਹੇ ਸੈਂਟਰ ਲੈਵਲ ਤੇ ਕਹਿ ਲਓ, ਚਾਹੇ ਸਟੇਟ ਲੈਵਲ ਤੇ ਕਹਿ ਲਓ। ਔਰ ਨੰਬਰ 3, ਜਿਸ ਬੰਦੇ ਨੇ ਵੀ ਆਪਣੀ ਰਿਸਪੋਂਸੀਬਿਲਟੀ ਨੂੰ ਰਿਸਪੋਂਸੀਬਿਲਟੀ ਨਹੀਂ ਮੰਨਿਆ ਹੈਗਾ ਔਰ ਆਪਣੀ ਰਿਸਪੋਂਸੀਬਿਲਟੀ ਤੋਂ ਭੱਜਿਆ ਹੈਗਾ, ਉਸ ਦੀ ਜ਼ਿੰਮੇਵਾਰੀ ਫਿਕਸ ਹੁੰਦੀ ਹੈਗੀ ਆ, ਉਹਦੇ ਤੇ FIR ਦਰਜ ਹੋਣੀ ਚਾਹੀਦੀ ਹੈ। ਦੇਖੋ ਕਿੰਨੇ, ਕੌਣ ਦਰਜ ਕਰਾਊਗਾ? ਕੌਣ ਦਰਜ ਕਰਾਊਗਾ ਧਾਰਨੀ ਸਾਹਿਬ, ਕੌਣ ਦਰਜ ਕਰਾਊਗਾ FIR? ਮੈਂ ਦੱਸਦਾ ਜੀ, ਅੱਜ ਸੁਪਰੀਮ ਕੋਰਟ ਜਿਹੜੀ ਅੱਜ ਕੁਐਸਚਨ ਉਠਾ ਰਹੀ ਹੈਗੀ, ਸੁਪਰੀਮ ਕੋਰਟ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ ਕਿ ਇਹਦੇ ਤੇ ਇਨਕੁਆਰੀ ਬਿਠਾ ਕੇ ਇਹ ਰਿਸਪੋਂਸੀਬਿਲਟੀ ਫਿਕਸ ਕਰੇ। ਇਨਕੁਆਰੀ ਕਿਹੜੀ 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 ਇਨਕੁਆਰੀ ਡਿਮਾਂਡ ਕਰਦੇ ਹੋ? ਜੁਡੀਸ਼ੀਅਲ ਇਨਕੁਆਰੀ? ਬਿਲਕੁਲ, ਜੁਡੀਸ਼ੀਅਲ ਇਨਕੁਆਰੀ ਹੋਣੀ ਚਾਹੀਦੀ ਹੈ, ਕ੍ਰਿਮੀਨਲ FIR ਦਰਜ ਹੋਣੀ ਚਾਹੀਦੀ ਹੈ। ਠੀਕ ਹੈ, ਬਲੀਵਾਲ ਜੀ, ਤੁਸੀਂ ਡਿਮਾਂਡ ਕਰਦੇ ਹੋ ਸਰ ਜੁਡੀਸ਼ੀਅਲ ਇਨਕੁਆਰੀ ਹੋਣੀ ਚਾਹੀਦੀ ਹੈ? ਦੇਖੋ, ਇਸ ਚੀਜ਼ ਦੀ ਇਨਕੁਆਇਰੀ ਤਾਂ ਪਹਿਲਾਂ ਹੀ ਕਾਂਗਰਸ ਪਾਰਟੀ ਨੈਸ਼ਨਲ ਲੈਵਲ ਤੇ ਕਰ ਚੁੱਕੀ ਹੈ, ਅਨਾਊਂਸ ਕਰ ਚੁੱਕੀ ਹੈ ਕਿ ਇਹਨਾਂ ਚੀਜ਼ਾਂ ਦੀ ਜਾਂਚ ਹੋਵੇ। ਸਰ ਨਹੀਂ, ਇੱਕ ਮਿੰਟ ਬਲੀਵਾਲ ਜੀ, ਬਲੀਵਾਲ ਜੀ, ਬਲੀਵਾਲ ਜੀ, ਇੱਕ ਮਿੰਟ ਪਲੀਜ਼ ਸਰ। ਕਾਂਗਰਸ ਪਾਰਟੀ ਡਿਮਾਂਡ ਕਰ ਚੁੱਕੀ ਸਰ, ਮੇਰਾ ਸਵਾਲ ਤਾਂ ਸਰਕਾਰ ਤੋਂ ਹੈ, ਸਰਕਾਰ ਇਹ ਲਿਖ ਕੇ ਭੇਜ ਸਕਦੀ ਹੈ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ? ਚਿੱਠੀਆਂ ਤਾਂ ਸਰ ਤੁਸੀਂ ਬਹੁਤ ਭੇਜਦੇ ਪਏ ਹੋ ਨਾ ਇੱਕ ਦੂਜੇ ਨੂੰ, ਮੈਂ ਤਾਂ ਉਹਦਾ ਸਵਾਲ ਕਰ ਰਿਹਾ।
मैं एक बेनती सीधी जी कर रहा पीएम केयर फंड दे विच घोटाला बहुत बड़ा होया जिहदा असीं शोर मचाउदे आ वेंटीलेटर सर पीएम केयर फंड वाला सवाल नहीं कर रहा बलीवाल साहब ती सवाल समझो ना सर देखो मेरी गल सुनो पीएम केयर फंड दे विच ओह समान आया उस चीज की इनक्वायरी होनी चाहिए डॉक्टर साहब ने भी क्लियर करता कि पूरे सर सूबा सरकार डिमांड करूगी गवर्नमेंट बलीवाल साहब पंजाब सरकार डिमांड करूगी सर कि जुडिशियल इंक्वायरी होनी चाहिए पंजाब गवर्नमेंट पंजाब कांग्रेस ते पूरी कांग्रेस पार्टी इस चीज की डिमांड करती पई है जदों कांग्रेस पार्टी पूरी आ गई तां स्टेटां विच आ गईआं उस दे विच जिथे जिथे साडी सरकारां ने ठीक ठीक है कुलतार संधवा सर तुसीं एग्री करदे हो बलीवाल साहब जो कह रहे हैं देखो जी मैं तां इह कहिंदा हां वी इह ना इंसानियत तों गिरिआ होइआ काम है दिस इज इनह्यूमन कि आपां लोकां नूं मारन वास्ते बिल्कुल नहीं होनी चाहिए इस समय जुडिशियल इंक्वायरी हो सुप्रीम कोर्ट का सिटिंग जज करे और चलती रहनी चाहिए लेकिन उन्ने समय इलाज वास्ते इंतजाम किया जाना चाहिए राजनीति बिल्कुल नहीं होनी चाहिए खत्म ही वोटा वोटा की गल तो छड ही दो बिलकुल ਉਹਦੇ ਵਿੱਚ ਇਹ ਸਾਰਾ ਉਹਨਾਂ ਕੰਪਨੀਆਂ ਤੋਂ ਉਹਨਾਂ ਰਿਸਪੋਂਸੀਬਲ ਲੋਕਾਂ ਤੋਂ ਕਰਕੇ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਜਿਹੜੀ ਜਿਹਦੀ ਡੈਥ ਹੋਈ ਹੈ ਵੈਂਟੀਲੇਟਰ ਦੀ ਘਾਟ ਕਰਕੇ ਜਿੱਥੇ ਵੈਂਟੀਲੇਟਰ ਪਏ ਸੀ ਇਹ ਮੁਆਵਜ਼ਾ ਮਿਲਣਾ ਚਾਹੀਦਾ ਉਹਨਾਂ ਨੂੰ ਬਿਲਕੁਲ ਮੁਆਵਜ਼ਾ ਮਿਲਣਾ ਚਾਹੀਦਾ ਸਰ ਮੇਰੀ ਬੇਨਤੀ ਹੈ ਕੁਲਤਾਰ ਸੰਧਵਾ ਉਹਨਾਂ ਨੂੰ ਕਿ ਦਿੱਲੀ ਦੇ ਵਿੱਚ ਇਹ ਮਾਡਲ ਲਾਗੂ ਕਰ ਦੇਣ ਤਾਂ ਜੋ ਦੇਸ਼ ਲਈ ਮਿਸਾਲ ਬਣੇ ਕਿਉਂਕਿ ਸਭ ਤੋਂ ਜ਼ਿਆਦਾ ਸਾਹ ਰੁਕਣ ਨਾਲ ਮੌਤਾਂ ਦਿੱਲੀ ਦੇ ਵਿੱਚ ਹੋਈਆਂ ਨੇ ਗੁਰੂ ਮੇਰ ਕਰੂਗਾ ਅਸੀਂ ਕਰਾਂਗੇ ਗੁਰੂ ਮੇਰ ਕਰੂਗਾ ਡਾਕਟਰ ਦੀਪਤੀ ਸਰ ਆਖਰੀ ਤੁਹਾਡੇ ਤੋਂ ਮੈਂ ਆਰਗੂਮੈਂਟ ਲੈਣਾ ਡਾਕਟਰ ਦੀਪਤੀ ਸਿਆਸਤ ਤਾਂ ਸਾਹ ਭਾਲਦੀ ਪਈ ਹੈ ਇਹਨਾਂ ਵੈਂਟੀਲੇਟਰਾਂ ਜ਼ਰੀਏ ਸਰ ਜਿਹੜੇ ਆਮ ਲੋਕ ਹੈ ਸਰ ਤੜਪਦੇ ਪਏ ਆ ਉਹਨਾਂ ਨੂੰ ਸਰ ਜਵਾਬ ਕੀ ਦਊਂਗਾ ਸਰ ਮੈਂ ਜੋ ਚਰਚਾ ਸਮਾਪਤ ਕਰੂੰਗਾ ਮੈਨੂੰ ਤਾਂ ਲੋਕ ਸਵਾਲ ਕਰਨਗੇ ਤੁਸੀਂ ਕੀ ਕੀ ਕੱਢਿਆ ਇਸ ਡਿਬੇਟ ਵਿੱਚੋਂ ਮੈਂ ਤਾਂ ਇਹ ਕਹਿਣਾ ਹੈ ਕਿ ਦੇਖੋ ਵੀ ਇਹ ਜੋ ਹਾਲਾਤ ਬਣ ਰਹੇ ਨੇ ਅਸੀਂ ਪਤਾ ਪਿਛਲੇ ਡੇਢ ਸਾਲ ਤੋਂ ਕੋਈ ਸਬਕ ਨਹੀਂ ਸਿੱਖਿਆ ਹੁਣ ਜੇ ਤਿੰਨ ਚਾਰ ਮਹੀਨੇ ਨੇ ਜਦੋਂ ਮਤਲਬ ਕਿ ਬਹੁਤ ਵੱਡਾ ਕ੍ਰਾਈਸਿਸ ਵਿੱਚ ਅਸੀਂ ਲੰਘ ਰਹੇ ਹਾਂ ਉਦੋਂ ਵੀ ਕੋਈ ਸਬਕ ਨਹੀਂ ਸਿੱਖ ਰਹੇ ਹਰ ਵਕਤ ਮਤਲਬ ਅਸੀਂ ਪਿਛਲੇ ਸਾਲ ਨੂੰ ਵੀ ਮਤਲਬ ਕਿ ਜਿਹੜਾ ਹੈਗਾ ਉਹ ਵੀ ਸਿਆਸਤ ਵਿੱਚੋਂ ਤਬਾਹ ਤਾਂ ਹੁਣ ਆ ਵੀ ਜਿਹੜਾ ਸਮਾਂ ਹੈਗਾ ਫਿਰ ਅਸੀਂ ਸਗੋਂ ਨੂੰ ਹੋਰ ਭਾਰੂ ਮਤਲਬ ਕਿ ਸਿਆਸਤ ਦੇ ਨਜ਼ਰੀਏ ਤੋਂ ਲੈ ਰਹੇ ਹਾਂ ਦੇਖੋ ਮੈਂ ਕਹਿੰਦਾ ਵੀ ਕੋਈ ਵੀ ਸਰਕਾਰ ਆਵੇ ਤਿੰਨ ਪਾਰਟੀਆਂ ਦੇ ਤਿੰਨ ਮਹਿੰਦੇ ਬੈਠੇ ਨੇ ਮੈਂ ਕਹਿੰਦਾ ਕਿ ਜਿਹੜਾ ਪ੍ਰਾਇਮਰੀ ਹੈਲਥ ਕੇਅਰ ਸੈਕੰਡਰੀ ਹੈਲਥ ਕੇਅਰ ਟਰਸ਼ਰੀ ਹੈਲਥ ਕੇਅਰ ਸਾਡੇ ਕੋਲ 3-tier ਸਿਸਟਮ ਹੈਗਾ ਅਤੇ ਅਸੀਂ ਘੱਟੋ ਘੱਟ ਇਸ ਦੇ ਵਾਸਤੇ ਸੋਚੀਏ ਅਤੇ ਜਿਹੜਾ ਬਜਟ ਹੈਗਾ ਕੇਂਦਰ ਸਰਕਾਰ ਕੋਲ ਨੇ ਤਾਂ ਬਹੁਤ ਜ਼ਿਆਦਾ ਮਤਲਬ ਕਿ ਪਿਛਲੇ ਕਾਫੀ ਸਾਲਾਂ ਤੋਂ 1% ਦੇ ਕਰੀਬ ਹੀ ਰੱਖਿਆ ਹੈਗਾ ਜਿਹੜਾ ਕਿ 6% ਹੋਣਾ ਚਾਹੀਦਾ ਪਰ ਬਾਅਦ ਦੇ ਵਿੱਚ ਜੇ ਤੁਸੀਂ ਕਹਿੰਦੇ ਕਿ ਪੰਜਾਬ ਜਿਹੜੀ ਹੈਗੀ ਹੈ ਇੱਕ ਪ੍ਰੋਗਰੈਸਿਵ ਸਟੇਟ ਹੈਗੀ ਹੈ ਅਸੀਂ ਇੱਥੇ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਮਤਲਬ ਕਿ ਵਧੀਆ ਮਤਲਬ ਕਿ ਹੈਲਥ ਦੇ ਵਿੱਚ ਇਨਵੈਸਟ ਨਹੀਂ ਕਰ ਰਹੇ ਡਾਕਟਰ ਦੀਪਤੀ ਇੱਕ ਸਵਾਲ ਹੋਰ ਹੈਗਾ ਆਮ ਲੋਕਾਂ ਦਾ ਉਹ ਕਹਿ ਰਿਹਾ ਕਿ ਵੈਂਟੀਲੇਟਰ ਬਹੁਤ ਵੱਡੀ ਤਾਦਾਦ ਵਿੱਚ ਸਾਡੇ ਕੋਲ ਅਸੀਂ ਪ੍ਰੋਡਿਊਸ ਕਰ ਰਹੇ ਹਾਂ ਬਣਾ ਰਹੇ ਹਾਂ ਇਹ ਵੈਂਟੀਲੇਟਰਾਂ ਦਾ ਬਾਅਦ 'ਚ ਕੀ ਕੰਮ ਹੋਊਗਾ ਸਰ ਕੋਵਿਡ ਖਤਮ ਹੋਊਗਾ ਉਦੋਂ ਬਾਅਦ ਅਸੀਂ ਵੈਂਟੀਲੇਟਰਾਂ ਦਾ ਕੀ ਕਰਾਂਗੇ ਕਬਾੜ ਬਣ ਜੂਗਾ ਸਰ ਇਹ ਡਾਕਟਰ ਦੀਪਤੀ ਨਹੀਂ ਬਹੁਤ ਦੇਖੋ ਬੜੀ ਸਾਹਿਬ ਹੈ ਵੀ ਉਹ ਤਾਂ ਚਲੋ ਇੱਕ ਇਹਨਾਂ ਨੇ ਸ਼ੁਰੂ ਵਿੱਚ ਹੀ ਕਿਹਾ ਸੀਗਾ ਕਿ ਅਸੀਂ ਹਰ ਰੋਜ਼ 1000 ਵੈਂਟੀਲੇਟਰ ਬਣਾ ਰਹੇ ਹੈਗੇ ਹਾਂ ਅਤੇ ਅਸੀਂ ਇਹਨਾਂ ਨੂੰ ਮਤਲਬ ਕਿ ਹੁਣ ਇੰਪੋਰਟ ਕਰਨਾ ਸ਼ੁਰੂ ਕਰਾਂਗੇ ਉਹ ਪਤਾ ਨਹੀਂ ਹੁਣ ਹੋਇਆ ਕਿ ਨਹੀਂ ਹੋਇਆ ਉਹ ਇੱਕ ਅਲੱਗ ਇਸ਼ੂ ਹੈਗਾ ਉਹ ਫਿਰ ਮਤਲਬ ਗੱਲ ਹੈਗੀ ਹੈ ਸਵਾਲ ਹੈਗਾ ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਵੈਂਟੀਲੇਟਰ ਸਾਨੂੰ ਵੈਸੇ ਵੀ ਚਾਹੀਦੇ ਨੇ ਜੇ ਸਾਡੇ ਕੋਲ ਇੱਕ ਵਧੀਆ ICU ਹੈਗਾ ਦੇਖੋ ਸਾਡੀ ਹਾਰਟ ਡਿਜ਼ੀਜ਼ ਦੇ ਨੇ ਜਿਹੜਾ ਮਤਲਬ ਕਿ ਦਿਲ ਦੇ ਦੌਰੇ ਪੈਂਦੇ ਆ ਜਾਂ ਹੋਰ ਮਤਲਬ ਕਿ ਤੁਹਾਡੇ ਰੋਡ ਟ੍ਰੈਫਿਕ ਐਕਸੀਡੈਂਟ ਹੈਗੇ ਨੇ ਜਿਹੜੀਆਂ ਮਤਲਬ ਕਿ ਉਹ ਇੰਜਰੀਜ਼ ਨੇ ਉਹਨਾਂ ਦੇ ਵਾਸਤੇ ਸਾਨੂੰ ਵੈਂਟੀਲੇਟਰ ਦੀ ਲੋੜ ਪੈਂਦੀ ਹੈਗੀ ਹੈ ਸਾਡੇ ਕੋਲ ਉਹਨੇ ਵੈਂਟੀਲੇਟਰ ਹੈ ਹੀ ਨਹੀਂ ਜਿਹਨੇ ਸਾਨੂੰ ਚਾਹੀਦੇ ਹੈਗੇ ਨੇ ਸਰ ਤੁਹਾਨੂੰ ਕੇਂਦਰ ਸਰਕਾਰ ਦੇ ਰੋਲ ਤੇ ਸ਼ੱਕ ਹੈ ਜਾਂ ਸੂਬਾ ਸਰਕਾਰ ਦੇ ਰੋਲ ਤੇ ਸ਼ੱਕ ਹੈ ਮੈਂ ਵੈਂਟੀਲੇਟਰ ਵਿਵਾਦ ਦੀ ਗੱਲ ਕਰ ਰਿਹਾ ਕੱਲੇ ਡਾਕਟਰ ਦੀਪਤੀ ਮੈਂ ਗੱਲ ਕਰ ਰਿਹਾ ਕਿ ਇੱਕ ਪਲੈਨਿੰਗ ਚਾਹੀਦੀ ਹੈਗੀ ਸਾਨੂੰ ਵੈਂਟੀਲੇਟਰ ਚਾਹੀਦੇ ਕਿੰਨੇ ਨੇ ਅਸਲ ਦੇ ਵਿੱਚ ਹੁਣ ਜੇ ਤੁਹਾਨੂੰ ਮਤਲਬ ਕਿ 800 ਵੈਂਟੀਲੇਟਰ ਪੰਜਾਬ ਗਵਰਨਮੈਂਟ ਨੂੰ ਦਿੱਤੇ ਹੈਗੇ ਨੇ ਤਾਂ ਉਹ ਕੀ ਸੋਚ ਕੇ ਦਿੱਤੇ ਨੇ ਵੀ ਇਹਨਾਂ ਨੂੰ 800 ਵੈਂਟੀਲੇਟਰ ਸਰ ਜੂਗਾ ਜਾਂ ਮਤਲਬ ਕਿ ਇਸ ਤੋਂ ਵੱਧ ਚਾਹੀਦੇ ਨੇ ਸਾਡੇ ਕੋਲ ਜਿਹੜੇ ਮੈਡੀਕਲ ਕਾਲਜ ਦੀ ਗੱਲ ਨਹੀਂ ਹੈਗੀ ਇਹ ICU ਜਿਹੜਾ ਹੈਗਾ ਡਿਸਟ੍ਰਿਕਟ ਲੈਵਲ ਤੇ ਵੀ ਹੋਣਾ ਚਾਹੀਦਾ ਹੈਗਾ ਅਸੀਂ ਸਾਰਾ ਜਿਹੜਾ ਬੋਝ ਜਿਹੜਾ ਹੈਗਾ ਹੌਲੀ ਹੌਲੀ ਜੇ ਆਪਾਂ ਦੇਖੀਏ ਤਾਂ ਪ੍ਰਾਈਮਰੀ ਤੁਹਾਨੂੰ ਸੂਬਾ ਸਰਕਾਰ ਦਾ ਫੇਲਰ ਲੱਗਦਾ ਸਰ ਇਸ ਪੂਰੇ ਮਸਲੇ ਤੇ ਡਾਕਟਰ ਦੀਪਤੀ ਮੈਂ ਸਿਰਫ ਦੇਖੋ ਜੀ ਮੈਂ ਤੁਹਾਨੂੰ ਸੀ ਕਿ ਪਲੈਨਿੰਗ ਐਂਡ ਪ੍ਰੈਪਰੇਸ਼ਨ ਦਾ ਮੈਂ ਬੰਦਾ ਹੈਗਾ ਪਲੈਨਿੰਗ ਨਾ ਪਲੈਨਿੰਗ ਹੈਗੀ ਨਾ ਪ੍ਰੈਪਰੇਸ਼ਨ ਹੈਗੀ ਚਲੋ ਠੀਕ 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 ਹੈ
ਕੁਲਤਾਰ ਸੰਧਵਾ ਸਰ ਲਾਸਟ ਕਮੈਂਟ ਤੁਹਾਡਾ ਚਾਹੀਦਾ ਕੁਲਤਾਰ ਸੰਧਵਾ ਸਰ ਇਸ ਮਸਲੇ ਨੂੰ ਸਿਰਫ ਇੱਥੋਂ ਤੱਕ ਹੀ ਸੀਮਤ ਰੱਖ ਦਿੱਤਾ ਜਾਊਗਾ ਕਿ ਡਿਬੇਟਸ ਹੋ ਰਹੀਆਂ ਮੁੱਦਾ ਉੱਠ ਗਿਆ ਉਸ ਤੋਂ ਬਾਅਦ ਕੀ ਹੋਊਗਾ ਕੁਲਤਾਰ ਸੰਧਵਾ ਇਹ ਡਿਬੇਟ ਤਾਂ ਖਤਮ ਹੋਈ ਨਹੀਂ ਸਰ ਪੰਜਾਂ ਦਿਨਾਂ ਬਾਅਦ ਸਰ ਕਿਸੇ ਨੇ ਗੱਲ ਕਰਨੀ ਕੁਲਤਾਰ ਸੰਧਵਾ ਤੁਹਾਨੂੰ ਵੀ ਪਤਾ ਇਸ ਗੱਲ ਬਾਰੇ ਨਹੀਂ ਨਹੀਂ ਐਸਾ ਕੁਛ ਨਹੀਂ ਹੈ ਅਸੀਂ ਤਾਂ ਗੁਰੂ ਨੇ ਵੇਨ ਕੀਤੀ ਹੋਈ ਹੈ 15 ਸਾਲ ਤੋਂ ਹੈਲਥ ਦੇ ਇਸ਼ੂ ਤੇ ਕੰਮ ਕਰ ਰਹੇ ਹਾਂ ਔਰ ਅੱਗੇ ਵੀ ਕਰਦੇ ਰਹਾਂਗੇ ਔਰ ਉਦੋਂ ਤੱਕ ਟਿੱਕੇ ਨਹੀਂ ਪੈਂਦੇ ਜਦੋਂ ਤੱਕ ਆਪਾਂ ਆਪਣੇ ਪ੍ਰਾਇਮਰੀ ਹੈਲਥ ਜਿਹੜਾ ਸਿਸਟਮ ਹੈ ਉਹਨੂੰ ਵੀ ਠੀਕ ਕਰ ਰਹੇ ਕਿਉਂਕਿ ਸਾਰਾ ਕੁਛ ਟਰਸਰੀ ਲੈਵਲ ਤੇ ਲਿਜਾਵਾਂਗੇ ਉਹਦਾ ਫਾਇਦਾ ਨਹੀਂ ਹੈ ਉਹਦਾ ਨੁਕਸਾਨ ਹੀ ਹੈ ਡੀਸੈਂਟਰਲਾਈਜ਼ ਕਰਨ ਦੀ ਲੋੜ ਹੈ ਔਰ ਇਹ ਮੁੱਦੇ ਉੱਠਦੇ ਰਹਿਣੇ ਚਾਹੀਦੇ ਔਰ ਇਹਨੂੰ ਆਪਾਂ ਵੋਟਾਂ ਦਾ ਮੁੱਦਾ ਬਣਾਈਏ ਜਿਹੜਾ ਹੈਲਥ ਸਿਸਟਮ ਹੈ ਸਾਡੀ ਐਜੂਕੇਸ਼ਨ ਹੈ ਉਹਨੂੰ ਵੋਟ ਦਾ ਮੁੱਦਾ ਬਣਾਈਏ ਸਾਡਾ ਇਨਵਾਇਰਮੈਂਟ ਦਾ ਪਾਣੀ ਹੈ ਉਹਨੂੰ ਵੋਟ ਦਾ ਮੁੱਦਾ ਬਣਾਈਏ ਉੱਥੇ ਲੈ ਕੇ ਔਰ ਵੈਂਟੀਲੇਟਰ ਚਾਹੀਦੇ ਕਬਾੜ ਨਹੀਂ ਹੋਏਗਾ ਇਹ ਗਲਤ ਕਹਿ ਰਿਹਾ ਜਿਹੜਾ ਕਹਿ ਰਿਹਾ ਵੈਂਟੀਲੇਟਰ ਸਾਨੂੰ ਹਮੇਸ਼ਾ ਹੀ ਲੋੜ ਹੈ ਉਹਨਾਂ ਦੀ ਮੁੱਖ ਮੰਤਰੀ ਤੇ ਸਿਹਤ ਮੰਤਰੀ ਤੇ ਕੇਸ ਦਰਜ ਕਰਕੇ ਸਰ ਮਸਲੇ ਦਾ ਹੱਲ ਹੋ ਜਾਊਗਾ ਫਿਰ ਦਾਲ ਉਹਨਾਂ ਨੇ ਸਮਝਾਣਗੇ ਨਾ ਜਿਹੜੇ ਨਵੇਂ ਆਉਣਗੇ ਹਾਂ ਇਹ ਵੀ ਬੰਦੇ ਬਣ ਕੇ ਕੰਮ ਕਰ ਲਗੇ ਇਹ ਤਾਂ ਕਰਦੇ ਫਿਰਦੇ ਆ ਰਾਮ ਉਹ ਜਿਹੜਾ ਕੀ ਆ ਸੀਤਾ ਫਲ ਲਾਉਣ ਦੀਆਂ ਗੱਲਾਂ ਹਾਂ ਚਲੋ ਚਲੋ ਬਹੁਤ ਬਹੁਤ ਧੰਨਵਾਦ ਕੁਲਤਾਰ ਸੰਧਵਾ ਬਹੁਤ ਧੰਨਵਾਦ ਬਿਗਿੰਸ ਫਰਮ ਹੋਮ ਤੇ ਦਿੱਲੀ ਤੋਂ ਕਰਿਓ ਬਹੁਤ ਬਹੁਤ ਧੰਨਵਾਦ ਬਲੀਵਾਲ ਜੀ ਤੁਹਾਡਾ ਕੁਲਤਾਰ ਸੰਧਵਾ ਤੁਹਾਡਾ ਬਹੁਤ ਧੰਨਵਾਦ ਧਾਰਨੀ ਸਾਹਿਬ ਤੁਹਾਡਾ ਬਹੁਤ ਧੰਨਵਾਦ ਡਾਕਟਰ ਦੀਪਤੀ ਤੁਹਾਨੂੰ ਮੈਂ ਵਕਤ ਘੱਟ ਦੇ ਸਕਿਆ ਤੁਹਾਡਾ ਵੀ ਬਹੁਤ ਧੰਨਵਾਦ ਇਹ ਅਸਲ ਵਿੱਚ ਮੁੱਦਾ ਮੈਡੀਕਲ ਸਾਇੰਸ ਦਾ ਹੁੰਦਾ ਪਰ ਸਾਰਾ ਮੁੱਦਾ ਪੋਲੀਟੀਕਲ ਸਾਇੰਸ ਬਣ ਜਾਂਦਾ ਵੈਂਟੀਲੇਟਰ ਤੇ ਵੋਟਾਂ ਲਈ ਵਿਵਾਦ ਹੈ ਮੈਨੂੰ ਇਸ ਦਾ ਨਹੀਂ ਪਤਾ ਗਾ ਮੈਂ ਇਹਨਾਂ ਸਾਰਿਆਂ ਨੂੰ ਸਵਾਲ ਕੀਤੇ ਸੀਗੇ ਪਰ ਅਸਲ ਵਿੱਚ ਅੰਤ ਵਿੱਚ ਮੈਨੂੰ ਪਤਾ ਲੱਗਿਆ ਜੇ ਵੋਟਾਂ ਦੇ ਵਿੱਚ ਤੁਸੀਂ ਸਿਹਤ ਵਾਲਾ ਮਸਲਾ ਲੈ ਕੇ ਜਾਓਗੇ ਤਾਂ ਹੀ ਇਹਨਾਂ ਨੂੰ ਪਤਾ ਲੱਗੂਗਾ ਜਿਹੜਾ ਵਿਵਾਦ ਸ਼ੁਰੂ ਹੋਇਆ ਵੋਟਾਂ ਜਿਹੜੀਆਂ ਉਸ ਮੁੱਦੇ ਤੇ ਪੈਣਗੀਆਂ ਜਿਹੜਾ ਅਸਲ ਵਿੱਚ ਤੁਹਾਡੇ ਨਾਲ ਜੁੜਿਆ ਹੋਇਆ ਸਿਹਤ ਸਿੱਖਿਆ ਜੋ ਤੁਸੀਂ ਇਹ ਮੁੱਦੇ ਨਹੀਂ ਚੁੱਕੋਗੇ ਤੇ ਧਾਰਮਿਕ ਭਾਵਨਾਵਾਂ ਨੂੰ ਭੜਕਾ ਕੇ ਜੇ ਤੁਹਾਡੇ ਤੋਂ ਵੋਟਾਂ ਇਹ ਲੈਣ ਆ ਰਹੇ ਆ ਫਿਰ ਇਹਨਾਂ ਦਾ ਕਸੂਰ ਤਾਂ ਹੈ ਹੀ ਹੈ ਫਿਰ ਤੁਸੀਂ ਵੀ ਕਸੂਰਵਾਰ ਹੋ ਫਿਰ ਮੈਨੂੰ ਨਾ ਕਹੀਓ ਤੁਸੀਂ ਸਵਾਲ ਨਹੀਂ ਕਰਦੇ ਸੀ ਬਹੁਤ ਧੰਨਵਾਦ